जस टीवी देख रहे हो तुम, मैं केपी सिंह टू द पॉइंट में स्वागत करता। श्री अकाल तख्त साहब के कार्यकारी जथेदार हरप्रीत सिंह ने एक बयान दिता सीगा घट गिनती के मुद्दे, उस तो अलावा भी उन्होंने होर बहुत कुछ कहा सीगा। एक मुगल राज नाल तुलना की गई थी मौजूदा सरकार की, बहुत सारे यहोजे बयान दिए थे, उस तो बाद सियासत तपी हुई है। पर सियासत विचाले रवनीत सिंह पिट्टू जिहड़े कांग्रेस के मैंबर पार्लीमेंट है, उन्होंने एक वक्खरा बयान दिता है कि यह बयान अकाली दल ते कांग्रेस दोनों इस मामले ते कुछ बोल सकते हैं या नहीं बोल सकते, जां अकाली दल की एक वक्री लाइन है ते कांग्रेस की एक वक्री लाइन है, रवनीत सिंह पिट्टू की वक्री लाइन है, ये सब कुछ समझना पवेगा। इसलिए असं सवाल पूछ रहे हैं जहेदार ते वरे रवनीत पिट्टू कि अकाली कांग्रेसी दोनों फसे। इस डिबेट में अगे वधाउण तों पहलां सब तों पहलां सुन लईए जहेदार साहब ने की कहा सीगा ते रवनीत सिंह पिट्टू ने की कुछ कह दिता। बादल साहब तुहानूं इह जथेदार साहब बारे सोचना पऊगा, ये बहुत वड्डियां ताकतां बाहरलियां नाल रल गए ने ते इह इस वेले मैं समझदा मानसिक तौर ते आ जिहड़ा उह पूरा रेफरेंडम 2020 ते बारे गल कहना साढ़े लई तां जथेदार साहब उदण ही खत्म हो गए सी जिदण बहुत बड़े जिहड़े सरदार बेअंत सिंह नूं दे कातल हवारे अरगे जां होर राजवाणे अरगे जां जिन्हां दे भी परिवारां नूं इन्हां ने शहीद परिवार कहा जां जिहड़े जेलां च ने राजवाणे अरगे उन्हां नूं जिंदा शहीद किया, साढ़े तां उदण ही भांबड़ मच गए सी वी कि एक सरदार हो के एक जथेदार हो के इहो जिहियां गल्लां जिहड़ियां उह करनियां किसे दे खिलाफ़ भी करनी नहीं चाहीदी। किसे नूं भी किसे ने कोई मारिया होवे, किसे नूं भी किसे नूं कोई शहीद किया होवे, इहो जिही गल कोई भी मैं कहना बेवकूफ तों बेवकूफ बंदा इहो जिही गल नहीं करदा। इह तां जथेदार साहब ने भी पंजाब दे विच जां देश च बहुत वड्डा जिहड़ा है मनोरिटीज़ नूं खतरा है, सब तो पहला खतरा मुसलमानों, उदू बाद खतरा सिखां नूं। रब दे वास्ते जथेदार साहब क्यों अग लाउण लगे, क्यों तबाह करन लगे होए हो? हुण तुसीं बादल साहब जवाब दो, मैं कई दिनों का थुत्तवे जवाब मंगदा, नहीं दोगे लोगों नूं देना पऊगा, लोग तो सुन रहे। तुसीं ये दसो भी ये जथेदार साहब थोनू कह रहे हैं भी तुसीं विच बह के सब तो वड्डी संस्था है एस जी पी सी है, चाहे दिल्ली गुरद्वारा प्रबंधक कमेटी है, चाहे जथेदार साहब ने भी तुसीं बादल साहब नुकसान ये तुसीं कर रहे हो, इहदा जे कहीए भी अंदर बह के तो तुसीं होए ना, तुहाडे काबज तुसीं हो, होर तो कोई है नहीं। भावें कहा नहीं जा रहा ओपनली, पर पॉलिसियां नीतियां साजिशां इस तरह दीयां घड़ियां जा रही हैं कि घट गिणतियां जिहड़ियां ने मिनोरिटीज़ जिहड़ियां ने हिंदुस्तान दीयां उहनां नूं जिहड़ा है मानसिक तौर पर परेशान किया जाए, उन्हां नूं शरीरक तौर पर परेशान किया जाए। दलतां नाल भी इहो कुछ होण वाला, साडे नाल भी इहो कुछ हो रहा, सिखां नाल इह गल वक्खरी है कि पहल जिहड़ी है उह मुसलमानां तों पर आरंभ हो चुकी है, पर सानूं तां बाणी ने समझाया पारूसी के जो हुआ तूं अपने भी जाण। वड्डा सवाल इस डिबेट दे विच असीं इह पुछने आ घट गिणती दी सुरक्षा ते जथेदार दे बयान तो बाद बिट्टू ने किहड़ा मोर्चा खोलिया, इस सवाल ते असीं बहस करांगे। पैनल साडा मौजूद है, उन्हां तुहाडा तारुफ करा रहे हैं, गुरमणीत मांगट कांग्रेस दे बुलारे है, गुरचरण सिंह गरेवाल श्रोमणी गुरद्वारा प्रबंधक कमेटी दे मैंबर, श्रोमणी अकाली दल दे बुलारे है। गरेवाल साहब तुहाडा भी बहुत स्वागत है, मांगट साहब तुहाडा भी बहुत स्वागत है, प्रोफेसर अजीत सिंह पोलिटिकल एनालिस्ट ने, प्रोफेसर अजीत सिंह तुहाडा भी बहुत स्वागत है। सब तो पहला सवाल गुरमणीत मांगट तुहानूं पुछ रहा मैं, कांग्रेस पार्टी ये मानती है कि मोदी सरकार दे काल दे विच घट गिनती सुरक्षित है देश दे विच जां नहीं? देखो जी, सब तो पहली गल साडी पार्टी बार बार यही नोट हुणी नहीं जदों दी ये सरकार बनी है उदों दा यही इशू चक रही है कि माइनोरिटीज मोदी सरकार दे विच सेफ नहीं गिया। ਅਸੀਂ ਇਹ ਪੁਆਇੰਟ ਬਿਲਕੁਲ ਜੈਨੂਇਨ ਹੈਗਾ ਕਿ ਤੁਹਾਡੀ ਪਾਰਟੀ ਲਾਈਨ ਤੋਂ ਗੱਲ ਵੱਖਰੀ ਕਰਤੀ ਰਵਨੀਤ ਸਿੰਘ ਬਿੱਟੂ ਨੇ, ਪਾਰਟੀ ਕੀ ਸਟੈਂਡ ਲੈ ਰਹੀ ਹੈ? ਦੇਖੋ ਜੀ, ਰਵਨੀਤ ਸਿੰਘ ਬਿੱਟੂ ਜੀ ਦੀ ਪੂਰੀ ਸਟੇਟਮੈਂਟ ਹੈ, ਉਹਦੇ ਡਿਫਰੈਂਟ ਕੰਟੈਕਸਟ ਨੇ। ਪਹਿਲੀ ਗੱਲ ਇਹ ਕਿ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਉਹਨਾਂ ਨੇ ਆਪਦੀ ਪਰਸਨਲ ਕੈਪੈਸਿਟੀ ਦੇ ਵਿੱਚ ਦਿੱਤੀ ਹੈ। ਸੈਕੰਡਲੀ ਇਹ ਕਾਂਗਰਸ ਸਟੇਟਮੈਂਟ ਨਹੀਂ, ਮਾਂਗੜ ਸਾਹਿਬ ਕਲੀਅਰ ਕਰ ਦਿਓ, ਕਾਂਗਰਸ ਸਟੇਟਮੈਂਟ ਨਹੀਂ ਇਹ? ਨਹੀਂ, ਕੇਪੀ ਜੀ ਦੇਖੋ, ਜਿਹੜੀ ਕਾਂਗਰਸ ਪਾਰਟੀ ਹੈ 1947 ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਦੇਸ਼ ਦੀ ਅਖੰਡਤਾ ਦੇ ਲਈ ਖੜੀ ਹੈ। ਸਾਡੇ ਲਈ ਦੇਸ਼ ਤੇ ਦੇਸ਼ ਵਾਸੀ ਸਭ ਤੋਂ ਅੱਗੇ ਨੇ ਤੇ ਸਾਡੇ ਲਈ ਸਾਰੇ ਇਕੁਅਲ ਨੇ। ਹੁਣ ਜੇ ਕੋਈ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ, ਸਾਡੀ ਪਾਰਟੀ ਦਾ ਸਟੈਂਡ ਬੜਾ ਕਲੀਅਰ ਹੈ
भावे कोई हो जेड़ा बंदा कोई भी देश नूं तोड़न दी गल करदा है पार्टी का स्टैंड बिल्कुल पूरे जग नूं पता है भी पार्टी का स्टैंड की है। सैकेंडली जेड़ी गल बिट्टू साहब ने कही है जी कि जथेदार साहब नूं आपदी जेड़ी स्टेटमेंट है वह सोच समझ के देनी चाहिए है। देखो वह एक सिखां दे सब तो सर्वश्रेष्ठ बॉडी दे ओ उनके मुखिया ने जी जेड़ा उन्होंने फैसला लिया सिख कौम उन्होंने फैसले नूं अगे होके निभाउंदी है जी ये विचार हैगा है। लेकिन जे एक एहो जी संस्था दे मोढ़ी एहो जे इन सेंसिटिव स्टेटमेंट देंगे तो वह बहुत गलत है। जथेदार साहब नूं रवनीत बिट्टू ने गल कही है तुसीं क्यों अग लाउण च लगे होए हो क्यों तबाह करन लगे होए हो इहदा मतलब की है गुरमीत मांगट तुसीं कह रहे हो जथेदार साहब दी पदवी बहुत उच्ची है ओहदा बड़ा उच्चा है के पी जी बिल्कुल ताही उन्होंने ये गल कही है। तुसीं देखो हले तक अपने जिहड़े जख्म है वह हरे नहीं हुए अतवाद के दौर दे विच पंजाब ने पंजाब की जवानी ने साडे बुढ़ापे ने साडी अर्थव्यवस्था ने बहुत कुछ खोया है कि असी बाहरलियां दे मगर जिहड़े बाहर बैठे है रेफरेंडम 2020 या कोई भी स्टेटमेंट खालिस्तान की इहोजी दिंदे है उहदे नाल असी की साबित करना चाहुंदे हां। जे कोई रब ना करे कोई इहोजी सिचुएशन हुंदी है देश दा तुसी देश दे हालात वेख लो देश पार्टी रवनीत बिट्टू ते कारवाई करूगी गुरमीत मांगट सीधा जवाब दो मैनूं पार्टी रवनीत बिट्टू ते कारवाई कर सकदी है नहीं जां कह के तुसी पल्ला छड़ा लोगे कि उन्हां दी पर्सनल कैपेसिटी स्टेटमेंट है। देखो केपी जी उन्होंने आपकी पर्सनल कैपेसिटी मैं तुहानू स्टार्टिंग दे विच आख्या सी साडी पार्टी दा इस चीज नूं लैके स्टैंड बहुत मांगड़ साहब फिर साफ कर दो ना अग कौन ला रहा है जथेदार साहब अग ला रहे हैं रवनीत बिट्टू ला रहे हैं ਤੁਸੀਂ ਦੇਖੋ ਸਟੇਟਮੈਂਟ ਤਾਂ ਕੌਣ ਦੇ ਰਿਹਾ ਹੈਗਾ ਜੀ ਸਟੇਟਮੈਂਟ ਕਿਹਨੇ ਦਿੱਤੀ ਹੈ ਜੀ ਔਰ ਟਾਈਮ ਟਾਈਮ ਤੇ ਖਾਲਿਸਤਾਨ ਦਾ ਮੁੱਦਾ ਕੌਣ ਉਠਾ ਰਿਹਾ ਹੈ ਜੀ ਮਾਂਗੜ ਸਾਹਿਬ ਖਾਲਿਸਤਾਨ ਦਾ ਮੁੱਦਾ ਨਹੀਂ ਘੱਟ ਗਿਣਤੀਆਂ ਦੀ ਸੁਰੱਖਿਆ ਦੇ ਮੁੱਦੇ ਤੇ ਇਹ ਗੱਲ ਹੋਈ ਹੈ ਮੈਂ ਉਸ ਪੁਆਇੰਟ ਦਾ ਜ਼ਿਕਰ ਕਰ ਰਿਹਾ ਮਾਂਗੜ ਸਾਹਿਬ ਆਪਾਂ ਡਿਬੇਟ ਨੂੰ ਉਲਝਾਈਏ ਨਾ ਬਹੁਤ ਸੰਜੀਦਾ ਡਿਬੇਟ ਹੈ ਇਹ ਬਿਲਕੁਲ ਬਹੁਤ ਸੈਂਸਿਟਿਵ ਡਿਬੇਟ ਹੈ ਮੈਂ ਤੁਹਾਡੀ ਗੱਲ ਨਾਲ ਇਤਫਾਕ ਰੱਖਦਾ ਹਾਂ ਪਹਿਲੀ ਗੱਲ ਤੇ ਇਹ ਹੈ ਵੀ ਮਾਈਨੋਰਟੀਜ਼ ਨੂੰ ਜਿਹੜੀ ਸੇਫਟੀ ਦੇਣਾ ਉਹ ਸਾਡੇ ਸੰਵਿਧਾਨ ਦਾ ਹੱਕ ਹੈ ਤੇ ਕੋਈ ਵੀ ਸਰਕਾਰ ਹੋਵੇ ਸਰ ਮਾਂਗੜ ਸਾਹਿਬ ਮੈਂ ਤਾਂ ਸਵਾਲ ਇਹ ਕਰ ਰਿਹਾ ਅੱਗ ਕੌਣ ਲਾ ਰਿਹਾ ਫਿਰ ਰਵਨੀਤ ਬਿੱਟੂ ਲਾ ਰਿਹਾ ਜਾਂ ਜਥੇਦਾਰ ਸਾਹਿਬ ਲਾ ਰਿਹਾ ਆਪਣੀ ਲਾਈਨ ਕਲੀਅਰ ਕਰੋ ਨਾ ਮੈਂ ਡਿਬੇਟ ਅੱਗੇ ਵਧਾਵਾਂ ਫਿਰ ਦੇਖੋ ਜੀ ਇਹ ਹੁਣ ਆਡੀਅੰਸ ਤੁਹਾਡੀ ਆਡੀਅੰਸ ਡਿਸਾਈਡ ਕਰੂਗੀ ਅੱਗ ਕੌਣ ਲਾ ਰਹੀ ਹੈ ਠੀਕ ਹੈ ਪ੍ਰਸਮਨਜੀਤ ਸਿੰਘ ਪਹਿਲਾ ਸਵਾਲ ਇਹੀ ਹੈ ਸਰ ਅੱਗ ਕੌਣ ਲਾ ਰਿਹਾ ਜਥੇਦਾਰ ਸਾਹਿਬ ਨੇ ਅੱਗ ਲਾਤੀ ਜਾਂ ਜਥੇਦਾਰ ਸਾਹਿਬ ਨੇ ਜਿਹੜੀ ਅੱਗ ਲੱਗੀ ਹੋਈ ਹੈ ਉਹ ਉਹਦੇ ਉੱਤੇ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਦਾ ਮਾਮਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਰਵਨੀਤ ਬਿੱਟੂ ਨੇ ਜਿਹੜੀ ਗੱਲ ਕਹੀ ਅੱਗ ਉਹਦੇ ਨਾਲ ਲੱਗ ਰਹੀ ਹੈ ਰਵਨੀਤ ਬਿੱਟੂ ਦਾ ਇਹ ਪਹਿਲਾ ਬਿਆਨ ਨਹੀਂ ਹੈ ਜਦੋਂ ਵੀ ਕੋਈ ਜੂਨ ਦੇ ਪਹਿਲੇ ਹਫ਼ਤੇ ਜਦੋਂ ਉੱਥੇ ਹਰ ਸਾਲ ਜਿਹੜਾ ਅਕਾਲ ਤਖ਼ਤ ਦੇ ਉੱਤੇ ਹਮਲੇ ਦੀ ਗੱਲ ਆਉਂਦੀ ਹੈ ਤਾਂ ਇਹ ਭੁੜਕ ਭੁੜਕ ਕੇ ਇਹੋ ਜਿਹੇ ਬਿਆਨ ਦਿੰਦੇ ਆ ਜਿਹੜੇ ਕਿ ਬੜੇ ਅਪਮਾਨਜਨਕ ਹੁੰਦੇ ਆ ਜਿਹੜੀ ਬੜੀ ਦੁੱਖ ਦੇਣ ਵਾਲੇ ਹੁੰਦੇ ਆ ਉਹ ਗੱਲ ਠੀਕ ਹੈ ਕਿ ਹਰ ਚੀਜ਼ ਨੂੰ ਰਾਜਨੀਤੀ ਦੇ ਪੁਆਇੰਟ ਆਫ ਵਿਊ ਨਾਲ ਨਹੀਂ ਦੇਖਣਾ ਚਾਹੀਦਾ ਉਹਨਾਂ ਦਾ ਨਿੱਜੀ ਲੌਸ ਹੋਇਆ ਬਾਬੇ ਦਾ ਉਹ ਗੱਲ ਇੱਕ ਆਪਣੀ ਜਗ੍ਹਾ ਆ ਪਰ ਤੁਸੀਂ ਇੱਕ ਪੋਲੀਟੀਕਲ ਲੀਡਰ ਆ ਇੱਕ ਨੈਸ਼ਨਲ ਪਾਰਟੀ ਦੇ ਲੀਡਰ ਆ ਤੁਸੀਂ ਨਿੱਜੀ ਗੱਲਾਂ ਨੂੰ ਸਾਰੀ ਇੱਕ ਪੋਲੀਟੀਕਲ ਲੈਵਲ ਤੇ ਲਿਆ ਕੇ ਇਹੋ ਜਿਹੇ ਬਿਆਨ ਦਿਓਗੇ ਕਿ ਉਸ ਨੂੰ ਸਾਰੀ ਪਾਰਟੀ ਦਾ ਇਸ਼ੂ ਬਣਾ ਕੇ ਖੜਾ ਕਰ ਦੋਗੇ ਇਹ ਮੇਰਾ ਖਿਆਲ ਹੈ ਕਿ ਬਹੁਤ ਹੀ ਮੈਨੂੰ ਦੁਖਦਾਈ ਗੱਲ ਲੱਗਦੀ ਹੈ ਇਸ ਪੂਰੇ ਮਾਮਲੇ ਤੇ ਕਾਂਗਰਸ ਹਾਈ ਕਮਾਨ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਦਲ ਪਰਿਵਾਰ ਦਾ ਕੋਈ ਬਿਆਨ ਆਊਗਾ ਜਾਂ ਨਹੀਂ ਇਸ ਬਾਰੇ ਮੇਰਾ ਖਿਆਲ ਹੈ ਤੇ ਦੇਖੋ ਜਿਹੜਾ ਅਕਾਲੀ ਦਲ ਦੇ ਹੁਣੇ ਬੰਦੇ ਕੋਈ ਜੁੜ ਜਾਂਦੇ ਆ ਨਾਲ ਡਾਇਰੈਕਟ ਜਿਹੜਾ ਇਸ ਦਾ ਜਵਾਬ ਤੇ ਉਹ ਹੀ ਦੇਣਗੇ ਪਰ ਇਹ ਜਿਹੜਾ ਬਿਆਨ ਜਥੇਦਾਰ ਵੱਲੋਂ ਹੈ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਬਿਲਕੁਲ ਇਹ ਇੰਡੀਪੈਂਡੈਂਟ ਬਿਆਨ ਹੈ ਕਿ ਉਹਨਾਂ ਨੇ ਆਪਣੇ ਤੌਰ ਤੇ ਚਲੋ ਮੈਂ ਵਾਪਸ ਆਉਂਗਾ ਪ੍ਰਸਮਨ ਜੀ ਸਿੰਘ ਵਾਪਸ ਆਉਂਗਾ ਗੁਰਚਰਨ ਸਿੰਘ ਗਰੇਵਾਲ ਵੀ ਸਾਡੇ ਨਾਲ ਹੈਗੇ ਨੇ ਉਹਨਾਂ ਤੋਂ ਵੀ ਸਵਾਲ ਲਵਾਂਗੇ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ ਰਵਨੀਤ ਬਿੱਟੂ ਦੇ ਬਿਆਨ ਤੋਂ ਬਾਅਦ ਅਕਾਲੀ ਤੇ ਕਾਂਗਰਸੀ ਦੋਨੋਂ ਕੀ ਬੋਲਣਗੇ ਕੀ ਅਕਾਲੀ ਕਾਂਗਰਸੀ ਦੋਨੋਂ ਫਸਾਤੇ ਰਵਨੀਤ ਬਿੱਟੂ ਨੇ ਰਵਨੀਤ ਬਿੱਟੂ ਆਪਣੀ ਸਿਆਸਤ ਨਹੀਂ ਚਮਕਾ ਰਹੇ ਰਵਨੀਤ ਬਿੱਟੂ ਦਾ ਹਲਕਾ ਜਿਹੜਾ ਲੁਧਿਆਣਾ ਉੱਥੇ ਕਿਹੋ ਜਿਹੀ ਸਿਆਸਤ ਚੱਲਦੀ ਹੈ ਸਵਾਲ ਵੀ ਹੁਣ ਲਾਜ਼ਮੀ ਹੈ ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜੀ ਸਵਾਲ ਅਸੀਂ ਇਹ ਪੁੱਛ ਰਹੇ ਸਟਵਿਟ ਵੀ ਘੱਟ ਗਿਣਤੀ ਸੁਰੱਖਿਆ ਅਤੇ ਜਥੇਦਾਰ ਦੇ ਬਿਆਨ ਤੋਂ ਬਾਅਦ ਬਿੱਟੂ ਨੇ ਕਿਹੜਾ ਮੋਰਚਾ ਖੋਲ੍ਹਿਆ ਗੁਰਚਰਨ ਸਿੰਘ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਦਾ ਇਸ ਪੂਰੇ ਮੁੱਦੇ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਪੂਰੇ ਮੁੱਦੇ 'ਤੇ ਸਟੈਂਡ ਕੀ ਹੈ ਜੋ ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਰਵਨੀਤ ਬਿੱਟੂ ਨੇ ਕਿਹਾ ਕਿ ਜਥੇਦਾਰ ਸਾਹਿਬ ਕਿਉਂ ਅੱਗ ਲਗਾਉਣ ਲੱਗੇ ਹੋਏ ਹੋ ਦੇਖੋ ਜੀ ਮੇਰੇ ਤੋਂ
ਪਹਿਲਾਂ ਪ੍ਰੋਫੈਸਰ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਕਰ ਦਿੱਤੀਆਂ ਤੇ ਮੈਂ ਇੱਥੇ ਥੋੜਾ ਜਿਹਾ ਜ਼ਿਕਰ ਕਰਾਂਗਾ ਮਾਂਗੜ ਸਾਹਿਬ ਦਾ, ਕਿਉਂਕਿ ਮਾਂਗੜ ਸਾਹਿਬ ਨੂੰ ਤੁਸੀਂ ਕਾਂਗਰਸ ਪਾਰਟੀ ਵੱਲੋਂ ਰਵਨੀਤ ਬਿੱਟ ਨੂੰ ਡਿਫੈਂਡ ਕਰਨ ਵਾਸਤੇ ਬਿਠਾਇਆ ਤੇ ਮੈਨੂੰ ਚੰਗਾ ਲੱਗਾ ਕਿ ਇਹਨਾਂ ਦੇ ਜਿਹੜੇ ਸ਼ਬਦ ਸੀ ਉਹ ਜਥੇਦਾਰ ਸਾਹਿਬ ਦੇ ਸਤਿਕਾਰ ਪ੍ਰਤੀ ਅਦਬ ਵਾਲੇ ਸੀ ਤੇ ਮੈਂ ਇਹੀ ਗੱਲ ਦੇਖ ਲੈਣੀ ਚਾਹੁੰਦਾ ਕਿ ਇਹਨਾਂ ਦੀ ਗੱਲ ਨੂੰ ਹੀ ਰਵਨੀਤ ਬਿੱਟੂ ਦੇਖਣ ਦੀ ਕੋਸ਼ਿਸ਼ ਕਰਨ। ਔਰ ਮੈਂ ਇੱਥੇ ਮੈਂ ਤੁਹਾਡੇ ਸਾਰਿਆਂ ਦੇ ਨਾਲੋਂ ਵੱਖਰੇ ਵਿਚਾਰ ਰੱਖਦਾ ਹਾਂ ਕਿ ਇੱਕ ਤਾਂ ਕਹਾਵਤ ਹੁੰਦੀ ਆ ਕਹਿੰਦੇ ਤੂੰ ਕੌਣ ਹੋਏ ਮੈਂ ਖਾਮ ਖਾ, ਗੱਲ ਕੋਈ ਚੱਲ ਰਹੀ ਆ ਉਹਦੇ ਚ ਬਿੱਟੂ ਦਾ ਕੋਈ ਸੰਬੰਧ ਨਹੀਂ, ਉਹ ਚ 2020 ਦਾ ਕੋਈ ਸੰਬੰਧ ਨਹੀਂ, ਉਹਦੇ ਚ ਖਾਲਿਸਤਾਨ ਦਾ ਕੋਈ ਸੰਬੰਧ ਨਹੀਂ, ਉਹਦੇ ਚ ਕੋਈ ਤਰ੍ਹਾਂ ਦੀ ਇਸ ਤਰ੍ਹਾਂ ਦੀ ਗੱਲ ਨਹੀਂ ਆ ਗਈ ਜਿਹਦੇ ਵਿੱਚ ਛਲੱਪਾ ਮਾਰ ਕੇ ਆ ਗਏ ਨੇ। ਪਰ ਮੈਂ ਇਹ ਗੱਲ ਦੱਸਣ ਨਹੀਂ ਚਾਹੁੰਦਾ ਕਿ ਰਵਨੀਤ ਬਿੱਟੂ ਜਾਂ ਇਹਨਾਂ ਦੇ ਪੁਰਖੇ ਜਿਨ੍ਹਾਂ ਨੂੰ ਇਹ ਆਪਣੇ ਮਾਈ ਬਾਪ ਮੰਨਦੇ ਆ ਇੰਦਰਾ ਗਾਂਧੀ, ਉਹ ਤਾਂ ਅਕਾਲ ਤਖ਼ਤ ਸਾਹਿਬ ਨੂੰ ਢਾਉਣ ਵਾਲੇ ਸੀ ਤੇ ਮੈਂ ਤਾਂ ਇਹਨਾਂ ਤੋਂ ਇਹੋ ਜਿਹੀ ਆਸ ਹੀ ਨਹੀਂ ਰੱਖਦਾ। ਮੈਂ ਇਸ ਤਰ੍ਹਾਂ ਦੀ ਕੋਈ ਆਸ ਨਹੀਂ ਰੱਖਦਾ ਕਿ ਅਕਾਲ ਤਖ਼ਤ ਸਾਹਿਬ ਦੀ ਉਸਾਰੀ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਕਰੇਵਾਲ ਸਾਹਿਬ ਨੇ ਜ਼ਿਕਰ ਕੀਤਾ ਆਪਣੀ ਜੀ ਜੀ ਗਰੇਵਾਲ ਸਾਹਿਬ, ਕੱਲ੍ਹ ਜੋ ਤੁਸੀਂ ਆਪਾਂ ਡਿਬੇਟ ਕਰ ਰਹੇ ਸੀ ਉਦੋਂ ਮੈਂ ਜਥੇਦਾਰ ਸਾਹਿਬ ਦੇ ਬਿਆਨ ਦੀ ਗੱਲ ਕਰਦਾ ਸੀ, ਤੁਸੀਂ ਖਾਲਿਸਤਾਨ ਅਤੇ ਰੈਫਰੈਂਡਮ 'ਤੇ ਪਹੁੰਚ ਜਾਂਦੇ ਸੀਗੇ। ਅੱਜ ਜਦੋਂ ਹੁਣ ਇਸ 'ਤੇ ਡਿਬੇਟ ਖੜੀ ਹੋ ਗਈ ਹੈ ਤੁਸੀਂ ਕਹਿ ਰਹੇ ਹੋ ਖਾਲਿਸਤਾਨ ਰੈਫਰੈਂਡਮ ਦਾ ਕੋਈ ਮੁੱਦਾ ਹੀ ਨਹੀਂ ਹੈਗਾ ਗਾ, ਮੈਨੂੰ ਸਮਝ ਨਹੀਂ ਆ ਰਹੀ ਗਰੇਵਾਲ ਸਾਹਿਬ, ਤੁਸੀਂ ਵੀ ਦੋਹਰੀ ਚਾਲ ਚੱਲਦੇ ਪਏ ਹੋ। ਅੱਜ ਦੇ ਜਿਹੜੇ ਬਿਆਨ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਅੱਜ ਵੀ ਕਲੀਅਰ ਹਾਂ ਕਿ ਅਕਾਲੀ ਦਲ ਜਿਹੜਾ ਉਹ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਖੜਾ। ਕੌਮ ਦੇ ਵਿੱਚ ਬਹੁਤ ਲੋਕ ਇਸ ਵਿਚਾਰਧਾਰਾ ਨਾਲ ਸੰਬੰਧਿਤ ਹੋਣਗੇ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਮੁੱਚੀ ਕੌਮ ਦੀ ਰਹਿਨੁਮਾਈ ਕਰਦੇ ਆ, ਉਹ ਸਾਰੇ ਤਰ੍ਹਾਂ ਦੇ ਵਿਚਾਰਾਂ ਦੇ ਲੋਕਾਂ ਦੀ ਰਹਿਨੁਮਾਈ ਕਰਦੇ ਆ। ਮੈਂ ਇਹ ਗੱਲੋਂ ਕਲੀਅਰ ਹਾਂ, 2020 ਬਿਲਕੁਲ ਇੱਕ ਵੱਡਾ ਸ਼ਡਯੰਤਰ ਹੈ, ਹੋ ਸਕਦਾ ਕਿ ਹਿੰਦੁਸਤਾਨ ਦਾ ਹੋਵੇ ਜਾਂ ਬਾਹਰ ਦਾ ਹੋਵੇ, ਇਹ ਆਉਣ ਵਾਲੇ ਸਮੇਂ 'ਚ ਨਿਕਲ ਆਏਗਾ। ਇਸ ਸ਼ਡਯੰਤਰ ਵਿੱਚ ਜਥੇਦਾਰ, ਇਸ ਸ਼ਡਯੰਤਰ ਵਿੱਚ ਜਥੇਦਾਰ ਸਾਹਿਬ ਤਾਂ ਨਹੀਂ ਫਸ ਗਏ ਜੋ ਰਵਨੀਤ ਬਿੱਟੂ ਇਲਜ਼ਾਮ ਲਗਾ ਰਹੇ ਹੈ? ਬਿਲਕੁਲ ਬਿਲਕੁਲ, ਜਥੇਦਾਰ ਸਾਹਿਬ ਨੇ ਕਿਸੇ 2020 ਦੀ ਕੋਈ ਮਦਦ ਕੀਤੀ ਆ ਦੱਸੋ? ਕੋਈ ਉਹਨਾਂ ਦਾ ਬਿਆਨ ਆਇਆ ਹੋਵੇ ਜਿਹ 'ਚ ਉਹਨਾਂ ਨੇ ਕਿਹਾ ਹੋਵੇ ਕਿ ਮੈਂ 2020 ਦਾ ਸਮਰਥਨ ਕਰਦਾ? ਇਹ ਗੱਲ ਠੀਕ ਆ ਕਿ 2020 ਦੇ ਨਾਂ ਤੇ ਜਿਹੜੇ ਜਿਹੜੇ ਨੌਜਵਾਨ ਹੈ, ਸਿੱਖ ਨੌਜਵਾਨ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਜਿਹੜੇ ਆਪਣੇ ਜਜ਼ਬਾਤੀ ਜਾਂ ਭਾਵੁਕ ਹੋ ਗਏ ਜੇ ਕਿਸੇ ਤਰ੍ਹਾਂ ਉਹ ਖੜ ਗਏ ਨੇ, ਤਾਂ ਜਥੇਦਾਰ ਸਾਹਿਬ ਉਹਨਾਂ ਵਾਸਤੇ ਜ਼ਰੂਰ ਗੱਲ ਕਰਦੇ ਆ ਕਿ ਇਹ ਘੱਟ ਗਿਣਤੀਆਂ ਦੇ ਅਧੀਨ ਇਹ ਇਹਨਾਂ ਨੂੰ ਕਿਹਨਾਂ ਤਸ਼ੱਦਦ ਕੀਤਾ ਜਾ ਰਿਹਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਮੈਂ ਇੱਥੇ ਦੱਸ ਦੇਣਾ ਚਾਹੁੰਦਾ, ਮਾਂਗੜ ਸਾਹਿਬ ਬੈਠੇ ਆ, ਬੜੇ ਸਿਆਣੇ ਨੇ, ਪ੍ਰੋਫੈਸਰ ਸਾਹਿਬ ਬੈਠੇ ਨੇ, ਬੜੇ ਪੁਰਾਣੇ ਨੇ, ਇਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਕਿ ਇਸ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਜੀ ਸੁਣ ਲੈਣ ਕਿ ਇਸ ਪੰਜਾਬ ਦੇ ਵਿੱਚ ਅੱਗ ਲਾਈ ਸੀ ਤੇ ਕਾਂਗਰਸ ਨੇ ਲਾਈ ਸੀ, ਸ਼੍ਰੀਮਤੀ ਇੰਦਰਾ ਗਾਂਧੀ ਨੇ ਲਾਈ ਸੀ, ਜਾਂ ਉਹਨਾਂ ਦੇ ਸਿਪਾ ਸਿੰਘਾਂ ਇਹਨਾਂ ਦੇ ਦਾਦਾ ਜੀ ਉਹਨਾਂ ਨੇ ਜਿਹੜੇ ਮੁੱਖ ਮੰਤਰੀ ਸਨ ਸਾਡੇ ਸਰਦਾਰ ਬੇਅੰਤ ਸਿੰਘ, ਉਹਨਾਂ ਨੇ ਪੰਜਾਬ ਚ ਲਾਈ ਸੀ। ਇੱਥੇ ਆਣ ਪਛਾਤੇ ਇੰਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸੁਪਰੀਮ ਕੋਰਟ ਨੇ 3000 ਡੈਡ ਬੋਡੀ ਜਿਹੜੀਆਂ ਸੀ ਅਣਪਛਾਤੀਆਂ ਮਾਰੇ ਗਈਆਂ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਵਾਇਆ, ਹਿੰਦੁਸਤਾਨ ਦੇ ਸੁਪਰੀਮ ਕੋਰਟ ਨੇ, ਹਿੰਦੁਸਤਾਨ ਦੇ ਕਾਨੂੰਨ ਨੇ ਇਹ ਗੱਲ ਕਹਿ ਦਈ ਆ ਕਿ ਅਣਪਛਾਤੇ ਤੌਰ ਤੇ ਮਾਰੇ ਗਏ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਲੋਕਤੰਤਰ ਤੋਂ ਕੋਈ ਆਸ ਨਹੀਂ, ਇਹ ਰਵਨੀਤ ਬਿੱਟੂ ਤੋਂ ਅਸੀਂ ਕੋਈ ਆਸ ਨਹੀਂ ਰੱਖਦੇ ਕਿ ਇਹ ਅਕਾਲ ਤਖ਼ਤ ਸਾਹਿਬ ਦੇ ਬਾਰੇ ਕੋਈ ਚੰਗਾ ਬੋਲਣ। ਬਿਲਕੁਲ ਮੈਂ ਪ੍ਰੋਫੈਸਰ ਸਾਹਿਬ ਦੀ ਗੱਲ ਨੂੰ ਮਾਨਤਾ ਦਿੰਦਾ, ਇਹ ਜਾਣ ਬੁੱਝ ਕੇ ਇਹ ਲੋਕ ਸਿਰਫ ਦੇ ਸਿਰਫ ਇਹ ਅਕਾਲ ਤਖ਼ਤ ਨੂੰ ਢਾਉਣ ਦੀਆਂ ਗਤੀਵਿਧੀਆਂ ਸ਼ਾਮਲ ਰਹਿੰਦੇ ਨੇ। ਅੱਜ ਵੀ ਜਿਹੜਾ ਇਹਨਾਂ ਦਾ ਬਿਆਨ ਹੈ ਉਸੇ ਲੜੀ 'ਚ, ਸਾਡੇ ਵਾਸਤੇ ਕੋਈ ਬਹੁਤ ਇਹ ਵੱਖਰੀ ਗੱਲ ਨਹੀਂ ਹੈ। ਠੀਕ ਹੈ। ਹਾਂ ਗੁਰਮਨੀਤ ਮਾਂਗੜ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਕਿਪੀ ਜੀ, ਪਹਿਲਾਂ ਤਾਂ ਬੜੇ ਮਾਨਯੋਗ ਗਰੇਵਾਲ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹੈ, ਗਰੇਵਾਲ ਸਾਹਿਬ ਤੁਸੀਂ ਉਸ ਸ਼ਾਇਦ ਉਸ ਵਰਿਆਂ 'ਚ ਆਪਦੀ ਭਰੀ ਜਵਾਨੀ 'ਚ ਹੋਵੋ ਜਦੋਂ ਇਹ ਮਦਭਾਗੀ ਘਟਨਾ ਹੋਈ ਹੈ। ਜਨਾਬ, ਐਸ ਜੀ ਪੀ ਸੀ ਨੇ ਤੇ ਤੁਹਾਡੀ ਪਾਰਟੀ ਨੇ ਸੈਂਟਰ ਗੌਰਮੈਂਟ ਨੂੰ ਲਿਖਤ 'ਚ ਦਿੱਤਾ ਸੀਗਾ ਵੀ ਇਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਭੱਜੋ ਨਾ ਇਸ ਗੱਲ ਤੋਂ। ਦੇਖੋ ਵੀ ਇਹਦੇ ਤੇ ਫੌਜ ਦੀ ਕਾਰਵਾਈ ਕੀਤੀ ਜਾਵੇ। ਗਰੇਵਾਲ ਜੀ ਟੌੜਾ ਸਾਹਿਬ ਦੀ ਤੇ ਸਾਰਿਆਂ ਦੀ ਰਿਟਰਨ ਬਿਲਕੁਲ ਹੈਗੀ ਹੈ ਜੀ, ਪਬਲਿਕ ਡੋਮੇਨ ਦੇ ਵਿੱਚ ਹੈਗੀ ਹੈ। ਗੁਰਮਨੀਤ ਮਾਂਗੜ, ਇੱਕ ਮਿੰਟ ਗਰੇਵਾਲ ਸਾਹਿਬ ਇੱਕ ਮਿੰਟ। ਹਾਂਜੀ, ਆਪਾਂ ਇਹ ਸਮਝ ਨਹੀਂ ਆਊਗੀ ਆਪਣੇ ਦਰਸ਼ਕਾਂ ਨੂੰ। ਗੁਰਮਨੀਤ ਮਾਂਗੜ, ਕੋਈ ਤੁਹਾਡੇ ਕੋਲ ਡਾਕੂਮੈਂਟਡ ਹੈ? ਮੇਰੇ ਕੋਲ ਡਾਕੂਮੈਂਟਡ ਪ੍ਰੂਫ ਹੈਗਾ, ਬਟ ਰਾਈਟ ਨਾਓ ਮੇਰੇ ਕੋਲ ਨਹੀਂ ਹੈਗਾ। ਇਸ ਵੇਲੇ ਨਹੀਂ ਹੈਗਾ, ਮੇਰੇ ਦੂਜੇ ਘਰੇ ਪਿਆ ਹੋਇਆ। ਤੁਸੀਂ ਇਹ ਕਬੂਲ ਕਰ ਰਹੇ ਹੋ ਕਿ ਅਕਾਲ ਤਖ਼ਤ ਜਿਹੜਾ ਅਟੈਕ ਕੀਤਾ ਗਿਆ ਸੀਗਾ ਸਾਰੀਆਂ ਧਿਰਾਂ ਨੇ ਰਲ
ਉਹਨਾਂ ਦੀ ਸਹਿਮਤੀ ਸੀ। ਕੇਪੀ ਜੀ ਮੈਂ ਮੇਰੀ ਗੱਲ ਸੁਣੋ, ਜਿਹੜੇ ਕਾਨੂੰਨ ਜਿਹੜਾ ਦੇਸ਼ ਦਾ ਤੇ ਸਟੇਟ ਦਾ ਕਾਨੂੰਨ ਹੈ ਜੀ, ਲਾਅ ਐਂਡ ਆਰਡਰ ਹੈ। ਸਰਕਮਸਟਾਂਸ ਇੱਦਾਂ ਦੇ ਸੀਗੇ ਜੀ, ਬੀਜੇਪੀ ਪ੍ਰੈਸ਼ਰ ਇੰਨਾ ਜ਼ਿਆਦਾ ਪਾ ਰਹੀ ਸੀਗੀ ਇਹਨਾਂ ਦੀ, ਭਾਈਵਾਲ ਪਾਰਟੀ ਵੀ ਅਸੀਂ ਭਾਰਤ ਬੰਦ ਕਰ ਦਿਆਂਗੇ, ਇਹ ਕਰ ਦਿਆਂਗੇ। ਉਦੋਂ ਸਰਕਮਸਟਾਂਸ ਇੱਦਾਂ ਦੇ ਸੀਗੇ ਕਿ ਇਹ ਬਹੁਤ ਅਨਫੋਰਚੁਨੇਟ ਇੰਸੀਡੈਂਟ ਹੋਇਆ। ਔਰ ਮੈਂ ਬਿਲਕੁਲ ਕਹਿੰਦਾ ਜੇ ਉਸ ਸਮੇਂ ਮੇਰੀ ਪਾਰਟੀ ਉਸ ਸਰਕਾਰ ਦੇ ਵਿੱਚ ਸੀਗੀ ਤੇ ਮੈਂ ਉਹਨਾਂ ਕਰਦਾ ਕਿ ਇਹ ਬਹੁਤ ਵੱਡੀ ਗਲਤੀ ਹੋਈ ਹੈ ਸਾਡੀ ਪਾਰਟੀ ਤੋਂ। ਮੈਂ ਇਸ ਚੀਜ਼ ਤੋਂ ਇੱਕ ਇੰਚ ਵੀ ਮਤਲਬ ਤੁਹਾਡੇ ਡਿਬੇਟ ਤੇ ਮੈਂ ਕਿੰਨੀ ਵਾਰ ਕਹਿ ਚੁੱਕਿਆ ਵੀ ਮੈਂ ਪਿੱਛੇ ਨਹੀਂ ਹਟ ਰਿਹਾ ਇਸ ਗੱਲ ਤੋਂ। ਲੇਕਿਨ ਜਿਹੜੀ ਲਾਅ ਐਂਡ ਆਰਡਰ ਹੈ, ਤੁਸੀਂ ਦੇਖੋ ਕੋਈ ਵੀ ਇਹਦੇ ਵਿੱਚ ਸਿੱਖ ਕਮਿਊਨਿਟੀ ਦੀ ਸੈਂਟੀਮੈਂਟ ਨੂੰ ਹਰਟ ਕਰਨ ਦੀ ਕੋਈ ਨਹੀਂ ਸੀਗੀ। ਰਵਨੀਤ ਬਿੱਟੂ ਕਿਹੜੀ ਸਿਆਸਤ ਕਰਨਾ ਚਾਹੁੰਦੇ ਆ? ਗਰੇਵਾਲ ਸਾਹਿਬ ਕਹਿ ਰਿਹਾ ਕਿ ਅਕਾਲ ਤਖ਼ਤ ਨੂੰ ਢੋਣ ਦੇ ਵਿੱਚ ਇਹਨਾਂ ਦੀ ਪਾਰਟੀ ਦੀ ਸ਼ਮੂਲੀਅਤ ਰਹੀ ਆ, ਇਹਨਾਂ ਦਾ ਪਰਿਵਾਰ ਦਾ ਵੀ ਜ਼ਿਕਰ ਕਰਤਾ। ਪ੍ਰਸਮਨਜੀਤ ਸਿੰਘ ਸਵਾਲ ਇਹ ਆ, ਰਵਨੀਤ ਬਿੱਟੂ ਕਿਤੇ ਆਪਦੀ ਸਿਆਸਤ ਚਮਕਾਉਣ ਦੇ ਲਈ ਤਾਂ ਇਹ ਸਭ ਕੁਛ ਨਹੀਂ ਕਰਦੇ ਪਏ ਕਿ ਲੁਧਿਆਣਾ ਦੇ ਵਿੱਚ ਕੋਈ ਇਹੋ ਜਿਹਾ ਵੋਟ ਬੈਂਕ ਹੋਵੇ ਜਿਹਨੂੰ ਕੰਸੋਲੀਡੇਟ ਕਰਨਾ ਚਾਹੁੰਦੇ ਉਹ? ਦੇਖੋ ਉਹ ਤੇ ਬੜਾ ਓਬਵੀਅਸ ਹੈ, ਅਸੀਂ ਅੱਗੇ ਵੀ ਕਈ ਵਾਰੀ ਗੱਲ ਕਹਿ ਚੁੱਕੇ ਹਾਂ ਕਿ ਉੱਥੇ ਕਾਫੀ ਹਿੰਦੂ ਮੈਜੋਰਿਟੀ ਆ, ਉਹਨਾਂ ਨੂੰ ਖੁਸ਼ ਕਰਨ ਲਈ ਕਿ ਦੇਖੋ ਮੈਂ ਤੁਹਾਡੇ ਨਾਲ ਖੜਾ, ਡਟ ਕੇ ਖੜਾ। ਉਹ RSS ਦੀ ਭਾਸ਼ਾ ਬਾਰ ਬਾਰ ਬੋਲਦੇ ਆ। ਇਹੋ ਜਿਹੇ ਬੰਦੇ ਹੀ ਸੀਗੇ ਕਿ ਜਿਨ੍ਹਾਂ ਨੇ ਇੰਨੀ ਜ਼ਮੀਨ ਦੇਸ਼ ਦੇ ਵਿੱਚ ਫਰਟਾਈਲ ਕਰ ਦਿੱਤੀ। ਕਾਂਗਰਸ ਦੇ ਅੰਦਰ ਇਹੋ ਜਿਹੇ ਹੋਰ ਵੀ ਬੈਠੇ ਆ, ਇਹ ਇਕੱਲਾ ਬਿੱਟੂ ਨਹੀਂ ਹੈਗਾ। ਵੋਟਾਂ ਦੀ ਖਾਤਰ ਇਹੋ ਜਿਹੀ ਭਾਸ਼ਾ ਵਰਤ ਕੇ ਇਹੋ ਜਿਹੀ ਗਰਾਊਂਡ ਤਿਆਰ ਕਰਤੀ ਜਿਹਦੀ ਸਿੱਧੀ ਕਮਾਂਡ ਅੱਜ BJP ਨੇ ਤੇ ਉਹਨਾਂ ਦੇ ਪਿੱਛੇ ਜਿਹੜੀ ਉਹਨਾਂ ਦੀ ਮੇਨ ਕਮਾਂਡ ਆ ਨਾਗਪੁਰ ਵਾਲੀ, ਉਹਨਾਂ ਨੇ ਲੈ ਕੇ, ਜਿਹਦੇ ਕਰਕੇ ਬਿਆਨ ਇਹ ਸਾਰਾ ਅਕਾਲ ਤਖ਼ਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣਾ ਪਿਆ। ਕਿਹੜੀ ਗੱਲ ਉਹਨਾਂ ਨੇ ਗਲਤ ਕਹਿਤੀ ਆ ਮੈਨੂੰ ਦੱਸੋ ਤਾਂ। ਉਹਨਾਂ ਨੇ ਸਾਫ਼ ਕਿਹਾ ਕਿ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦਾ ਸਾਹ ਘੁੱਟ ਰਿਹਾ ਹੈ, ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਸਰੀਰਕ ਤੌਰ ਤੇ ਤਕਲੀਫ ਦਿੱਤੀ ਜਾ ਰਹੀ ਆ ਔਰ ਉਹਨਾਂ ਨੂੰ ਮਾਨਸਿਕ ਤੌਰ ਤੇ ਤਕਲੀਫ ਦਿੱਤੀ ਜਾ ਰਹੀ ਆ। ਕੀ ਜਿਹੜੀ ਗਊ ਰਕਸ਼ਕਾਂ ਨੇ ਜੋ ਪਿੱਛੇ ਕੀਤਾ ਜਾਂ ਸ਼ਹੀਨ ਬਾਗ ਦੇ ਵਿੱਚ ਹੋ ਰਿਹਾ ਸੀਗਾ CAA ਦੇ ਇਸ਼ੂ ਦੇ ਉੱਤੇ, ਸਿਟੀਜ਼ਨਸ਼ਿਪ ਅਮੈਂਡਮੈਂਟ ਦੇ ਐਕਟ ਦੇ ਉੱਤੇ, ਜੋ ਇੱਕ ਬੱਚਾ ਸਾਡਾ ਲਵਪ੍ਰੀਤ ਕੈਥਲ ਦਾ ਉਹ ਉੱਥੇ ਜਾ ਕੇ ਲੰਗਰ ਛਕਾਉਂਦਾ ਸ਼ਹੀਨ ਬਾਗ, ਉਹਨੂੰ ਹੁਣ ਫੜ ਕੇ ਤੰਗ ਕੀਤਾ ਜਾ ਰਿਹਾ ਪੁਲਿਸ ਵੱਲੋਂ। ਸੇਰਾ ਪਿੰਡ ਦੇ ਵਿੱਚ ਨੌਜਵਾਨ ਨੂੰ ਫੜ ਕੇ ਰੈਫਰੈਂਡਮ 2020 ਦੇ ਵਿੱਚ ਉਹਨੂੰ ਕੀਤਾ ਜਾ ਰਿਹਾ ਫੜਿਆ, ਸੁਖਚੈਨ ਨੂੰ ਫੜਿਆ, 16 ਬੱਚੇ ਜਿਹੜੇ ਆ ਨੌਜਵਾਨ ਫੜਿਆ। ਇਹ ਕੌਣ ਕਰ ਰਿਹਾ? ਇਹ ਸਾਰਾ ਇੱਕ ਰਲੀ ਮਿਲੀ ਸਾਜਿਸ਼ ਦੇ ਤਹਿਤ ਹੋ ਰਿਹਾ। ਤੁਸੀਂ ਚਾਹੁੰਦੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਹਨਾਂ ਦੇ ਬਾਰੇ ਮੂੰਹ ਨਾ ਖੋਲਣ? ਇਹ ਤੇ ਐਡੀ ਚੰਗੀ ਗੱਲ ਹੋਈ ਹੈ ਕਿ ਉਹਨਾਂ ਨੇ ਡਟ ਕੇ ਕਿਹਾ। ਸਾਡੀ ਸ਼ਿਕਾਇਤ ਇਹਦੇ ਉਲਟ ਰਹਿੰਦੀ ਸੀ ਕਿ ਕੋਈ ਵੀ ਘੱਟ ਗਿਣਤੀਆਂ ਦੇ ਐਡੇ ਐਡੇ ਵੱਡੇ ਹਮਲੇ ਹੁੰਦੇ ਸੀਗੇ ਤੇ ਅਕਾਲ ਤਖ਼ਤ ਉਹਨਾਂ ਲੋਕਾਂ ਦੇ ਨਾਲ ਖੁੱਲ ਕੇ ਨਹੀਂ ਸੀ ਆਉਂਦਾ। ਤੁਹਾਡੀ ਸ਼ਿਕਾਇਤ ਅਕਾਲੀ ਦਲ ਨਾਲ ਤਾਂ ਨਹੀਂ ਹੈਗੀ? ਅਕਾਲੀ ਦਲ ਖੁੱਲ ਕੇ ਆਉਂਦਾ ਘੱਟ ਗਿਣਤੀ ਦੇ ਮੁੱਦੇ ਤੇ? ਅੱਜ ਵੀ ਨਹੀਂ ਆ ਰਹੇ ਜਿੰਨਾ। ਮੈਂ ਇੱਕ ਛੋਟਾ ਬ੍ਰੇਕ ਲੈਣਾ ਸਰ, ਵਾਪਸ ਆ ਰਿਹਾ, ਇਸੇ ਪੁਆਇੰਟ ਤੇ ਆਉਂਗਾ। ਘੱਟ ਗਿਣਤੀਆਂ ਤੇ ਹਤਾਸ਼ੀ ਆਪਦੇ ਆਪ ਨੂੰ ਦੱਸਣ ਵਾਲੇ ਅਕਾਲੀ ਦਲ ਜਥੇਦਾਰ ਸਾਹਿਬ ਦੇ ਬਿਆਨ ਤੇ ਇਹ ਕਹਿੰਦੇ ਆ ਕਿ ਉਹ ਸਿੱਖਾਂ ਦੇ ਨੁਮਾਇੰਦੇ, ਉਹਨਾਂ ਨੇ ਭਾਵਨਾਵਾਂ ਵਿਅਕਤ ਕੀਤੀਆਂ, ਭਾਵਨਾਵਾਂ ਪ੍ਰਗਟਾਈਆਂ, ਪਰ ਬਿੱਟੂ ਦੇ ਬਿਆਨ ਤੇ ਵੀ ਅਕਾਲੀ ਦਲ ਆਪਣਾ ਸਟੈਂਡ ਸਪਸ਼ਟ ਕਿਉਂ ਨਹੀਂ ਕਰ ਪਾ ਰਿਹਾ? ਸਾਡਾ ਸਵਾਲ ਇਹੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਘੱਟ ਗਿਣਤੀ ਸੁਰੱਖਿਆ ਤੇ ਜਥੇਦਾਰ ਦੇ ਬਿਆਨ ਤੋਂ ਬਾਅਦ ਬਿੱਟੂ ਨੇ ਕਿਹੜਾ ਮੋਰਚਾ ਖੋਲ੍ਹਿਆ? ਗੁਰਚਰਨ ਸਿੰਘ ਗਰੇਵਾਲ ਜੀ, ਸਰ, ਘੱਟ ਗਿਣਤੀਆਂ ਤੇ ਤਸ਼ੱਦਦ ਢਾਉਣ ਵਾਲੀ ਕਾਂਗਰਸ, ਘੱਟ ਗਿਣਤੀਆਂ ਨੂੰ ਮਾਰਨ ਵਾਲੀ ਕਾਂਗਰਸ ਇਹ ਗੱਲ ਕਹਿ ਰਹੀ ਹੈ ਕਿ ਘੱਟ ਗਿਣਤੀ ਸੁਰੱਖਿਅਤ ਨਹੀਂ ਹੈ ਇਸ ਵੇਲੇ। ਪ੍ਰੋਫੈਸਰ ਮਨਜੀਤ ਸਿੰਘ ਕਹਿ ਰਹੇ ਆ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਘੱਟ ਗਿਣਤੀ ਦਾ ਹਤੈਸ਼ੀ ਕਹਿੰਦਾ, ਉਹ ਨਹੀਂ ਬੋਲਦਾ ਪਿਆ। ਗਰੇਵਾਲ ਸਾਹਿਬ, ਤੁਸੀਂ ਪਹਿਲਾਂ ਡਿਬੇਟ ਵਿੱਚ ਕਿਹਾ ਕਿ ਜਥੇਦਾਰ ਸਾਹਿਬ ਦਾ ਆਪਦਾ ਬਿਆਨ ਹੈ, ਮੈਂ ਉਹਦਾ ਸਪੋਕਸਪਰਸਨ ਨਹੀਂ ਹੈਗਾ ਉਹਨਾਂ ਦਾ, ਮੈਂ ਇਸ ਮੁੱਦੇ 'ਤੇ ਨਹੀਂ ਬੋਲ ਸਕਦਾ, ਉਹਨਾਂ ਸਿੱਖਾਂ ਦੀਆਂ ਭਾਵਨਾਵਾਂ ਵਿਅਕਤ ਕੀਤੀਆਂ। ਪਰ ਅਕਾਲੀ ਦਲ ਸਰ ਬਿੱਟੂ ਦੇ ਬਿਆਨ 'ਤੇ ਤਾਂ ਬੋਲ ਸਕਦਾ, ਘੱਟ ਗਿਣਤੀ ਸੁਰੱਖਿਅਤ ਹੈ ਦੇਸ਼ ਵਿੱਚ ਜਾਂ ਨਹੀਂ? ਗਰੇਵਾਲ ਸਾਹਿਬ, ਦੇਖੋ ਜੀ, ਮੈਂ ਜਿਹੜੀ ਕੱਲ੍ਹ ਗੱਲ ਕੀਤੀ ਸੀ ਕਿ ਜਥੇਦਾਰ ਸਾਹਿਬ ਦਾ ਸਪੋਕਸਮੈਨ ਨਹੀਂ ਹੈਗਾ,
ਪਰ ਇੱਕ ਉਹਨਾਂ ਦੇ ਉਹਨਾਂ ਦੀ ਸਤਕਾਰ ਵਿੱਚ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਜਿੰਨੀ ਬੁੱਧੀ ਮੁਤਾਬਕ ਕਰ ਸਕਦਾ ਸਰ ਪਰ ਰਿਪੀਟ ਨਾ ਕਰੀਏ ਗਰੇਵਾਲ ਸਾਹਿਬ ਰਿਪੀਟ ਨਾ ਕਰੀਏ ਮੈਂ ਕਰ ਚੁੱਕਿਆ ਰਿਪੀਟ ਮੈਂ ਉਹੀ ਗੱਲ ਕਰ ਰਿਹਾ ਮੈਂ ਤਾਂ ਇੱਕ ਸਿੰਪਲ ਸਵਾਲ ਕਰ ਰਿਹਾ ਸਰ ਇੱਕ ਮਿੰਟ ਗਰੇਵਾਲ ਸਾਹਿਬ ਮੈਂ ਸਿੰਪਲ ਸਵਾਲ ਮੈਂ ਸਵਾਲ ਸਿੱਧਾ ਕਰ ਦਿੰਦਾ ਸਰ ਗਰੇਵਾਲ ਸਾਹਿਬ ਤੁਸੀਂ ਉਸੇ ਹਲਕੇ ਨੂੰ ਬਿਲੋਂਗ ਕਰਦੇ ਹੋ ਉਸੇ ਹਲਕੇ ਦੇ ਵਿੱਚ ਤੁਸੀਂ ਵਿਚਰਦੇ ਹੋ ਜਿੱਥੋਂ ਰਵਨੀਤ ਬਿੱਟੂ ਆਉਂਦੇ ਆ ਗਰੇਵਾਲ ਸਾਹਿਬ ਤੁਸੀਂ ਬਿੱਟੂ ਦੇ ਬਿਆਨ ਤੇ ਨਹੀਂ ਬੋਲ ਪਾ ਰਹੇ ਕਿਹੋ ਜੀ ਸਿਆਸਤ ਆ ਤੁਹਾਡੀ ਅਕਾਲੀ ਦਲ ਦੀ ਮੰਦਾ ਚੰਗਾ ਬੋਲਦੇ ਮੈਂ ਇੱਥੇ ਤੁਹਾਡੇ ਜਾਣਦੇ ਬਾਹਲਾ ਮੰਦਾ ਚੰਗਾ ਸ਼ਬਦ ਨਹੀਂ ਵਰਤਣਾ ਚਾਹੁੰਦਾ ਮੇਰਾ ਸੁਭਾਅ ਨਹੀਂ ਹੈਗਾ ਪਰ ਕੀ ਆ ਵੀ ਇਹ ਲੋਕ ਜਾਣ ਬੁੱਝ ਕੇ ਕਰ ਰਹੇ ਆ ਪਰ ਮੈਂ ਸਮਝਦਾ ਕਿ ਇਹ ਸਾਰਾ ਕੁਛ ਜਿਹੜੀ ਮੈਂ ਕਹਾਵਤ ਆ ਕਹਿੰਦੇ ਗਰੇਵਾਲ ਸਾਹਿਬ ਘੱਟ ਗਿਣਤੀ ਸੁਰੱਖਿਅਤ ਆ ਦੇਸ਼ ਵਿੱਚ ਨਹੀਂ ਸੁਰੱਖਿਅਤ ਅਸੀਂ ਬਿਲਕੁਲ ਕਹਿੰਦੇ ਹਾਂ ਨਾ ਕਾਂਗਰਸ ਦੇ ਰਾਜ ਸੁਰੱਖਿਅਤ ਸੀ ਨਾ ਅੱਜ ਦੇ ਸਮੇਂ ਸੁਰੱਖਿਅਤ ਆ ਠੀਕ ਠੀਕ ਹੈ ਪ੍ਰਸਮਨਜੀਤ ਸਿੰਘ ਇਹ ਅਕਾਲੀ ਦਲ ਦੀ ਸਟੇਟਮੈਂਟ ਤੁਹਾਡੇ ਸਾਹਮਣੇ ਆ ਤੁਸੀਂ ਅਕਾਲੀ ਦਲ ਨਾਲ ਨਾਰਾਜ਼ ਹੋ ਰਹੇ ਸੀ ਅਕਾਲੀ ਦਲ ਨੇ ਸਟੇਟਮੈਂਟ ਦਿੱਤੀ ਹੈ ਨਹੀਂ ਇਹ ਅਕਾਲੀ ਦਲ ਦੀ ਨਹੀਂ ਹੈ ਮੈਂ ਜਦ ਤੱਕ ਸੁਖਬੀਰ ਸਿੰਘ ਬਾਦਲ ਜਾਂ ਬੀਬਾ ਹਰਸਿਮਰਤ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਕੋਈ ਵੀ ਜਿਹੜੇ ਉਹ ਸਿਰ ਕੱਢ ਲੀਡਰ ਆ ਜਦ ਤੱਕ ਉਹ ਬਿਆਨ ਨਹੀਂ ਕੋਈ ਇਹੋ ਜਿਹਾ ਦਿੰਦੇ ਕਿ ਦੇਸ਼ ਦੇ ਅੰਦਰ ਤੁਸੀਂ ਮੈਨੂੰ ਦੱਸੋ ਕਿ ਧਾਰਾ 370 ਤੇ ਉਹਨਾਂ ਦਾ ਕੀ ਸਟੈਂਡ ਸੀਗਾ ਸਿਟੀਜ਼ਨਸ਼ਿਪ ਅਮੈਂਡਮੈਂਟ ਸਟੈਂਡ ਸੀ ਇਸ ਕਰਕੇ ਉਹ ਸਿੱਖਾਂ ਦੇ ਨਾਂ ਦੇ ਉੱਤੇ ਉਦੋਂ ਉਹਨਾਂ ਨੇ ਸਪੋਰਟ ਕਰ ਦਿੱਤੀ ਇਹ ਕਹਿ ਕੇ ਕਿ ਜਿਹੜੇ ਅਫਗਾਨਿਸਤਾਨ ਤੋਂ ਸਿੱਖ ਬੈਠੇ ਆ ਇਸ ਕਰਕੇ ਅਸੀਂ ਉਹਨਾਂ ਨੂੰ ਜਲਦੀ ਜਲਦੀ ਸਿਟੀਜ਼ਨਸ਼ਿਪ ਦੇਣਾ ਚਾਹੁੰਦੇ ਸੀਗੇ ਪਰ ਅਸੀਂ ਮੁਸਲਮਾਨਾਂ ਦਾ ਵੀ ਚਾਹੁੰਦੇ ਹਾਂ ਤੇ ਤੁਸੀਂ ਇੱਕ ਪਾਸੇ ਬਿੱਲ ਪਾਸ ਕਰਾ ਰਹੇ ਹੋ ਜਿਹੜਾ ਡਿਸਕ੍ਰਿਮੀਨੇਟਰੀ ਆ ਇਸ ਕਰਕੇ ਜਦ ਤੱਕ ਉਹ ਖੁੱਲ੍ਹ ਕੇ ਦੇਸ਼ ਦੀਆਂ ਸਾਰੀਆਂ ਘੱਟ ਗਿਣਤੀਆਂ ਤੇ ਦਲਿਤ ਸਮੁਦਾਇ ਜਿਹਦਾ ਨਾਂ ਗਿਆਨੀ ਹਰਪ੍ਰੀਤ ਸਿੰਘ ਨੇ ਲਿਆ ਕਿ ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਉਹ ਵੀ ਇੱਕ ਘੱਟ ਗਿਣਤੀ ਹੈ ਇਹ ਔਰਤਾਂ ਦੇ ਹੱਕ 'ਚ ਇਹ ਸਾਰਿਆਂ ਦੇ ਹੱਕ 'ਚ ਜੇ ਖੁੱਲ੍ਹ ਕੇ ਸੈਂਟਰ ਦੇ ਵਿਰੁੱਧ ਆਪਣਾ ਸਟੈਂਡ ਅਕਾਲੀ ਦਲ ਦੀ ਲੀਡਰਸ਼ਿਪ ਨਹੀਂ ਲਊਗੀ ਤਾਂ ਲੋਕਾਂ ਦਾ ਉਹਨਾਂ 'ਚ ਜਿਹੜਾ ਭਰੋਸਾ ਖੋਇਆ ਉਹ ਦੁਬਾਰਾ ਨਹੀਂ ਬਣੂ ਠੀਕ ਹੈ ਗੁਰਜਨ ਸਿੰਘ ਗਰੇਵਾਲ ਬਾਦਲ ਪਰਿਵਾਰ ਕਦੋਂ ਇਸ ਮਾਮਲੇ ਤੇ ਬੋਲੂਗਾ ਦੇਖੋ ਜੀ ਮੈਂ ਪ੍ਰੈਸ ਸਾਹਿਬ ਦਾ ਸਤਿਕਾਰ ਕਰਦਾ ਇਹਨਾਂ ਦੀ ਭਾਵਨਾਵਾਂ ਬਿਲਕੁਲ ਦਰੁਸਤ ਨੇ ਪਿਛਲੇ ਸਮੇਂ ਸੀਗੇ ਇਹਦੇ ਵਿੱਚ ਪੰਜਾਬ ਅਕਾਲੀ ਦਲ ਨੇ ਬਿਲਕੁਲ ਕਲੀਅਰ ਕੀਤਾ ਸੀ ਕਿ ਮੁਸਲਮਾਨਾਂ ਨੂੰ ਇਹਦੇ ਵਿੱਚ ਲਾਇਆ ਜਾਵੇ ਸਿਰਫ ਤੇ ਸਿਰਫ ਅਸੀਂ ਹਮਾਇਤ ਇਸ ਕਰਕੇ ਕੀਤੀ ਸੀ ਕਿ ਅਫਗਾਨਿਸਤਾਨ ਦੇ ਸਿੱਖ ਆ ਜਿਹੜੇ ਉਹ ਵੀ ਸਿੱਖ ਨੇ ਕਿਉਂਕਿ ਉਹਨਾਂ ਨੂੰ ਇਹਦੇ ਵਿੱਚ ਲਿਆ ਜਾ ਰਿਹਾ ਸੋ ਦੂਸਰੀ ਗੱਲ ਜਿਹੜੀ ਰਹੀ ਆ ਤੁਸੀਂ ਪਿਛਲੇ ਦਿਨ ਹੀ ਦੇਖੋ ਕਿ ਮੱਧ ਪ੍ਰਦੇਸ਼ ਦੇ ਵਿੱਚ ਉੱਥੋਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਸੀ ਕਮਲਨਾਥ ਦੀ ਉਹਨੇ ਉੱਥੇ ਜੋ ਘਰ ਢਾਏ ਸਿੱਖਾਂ ਦੇ ਉੱਥੇ ਕੌਣ ਗਿਆ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਈ ਮੈਂ ਖੁਦ ਉੱਥੇ ਪਹੁੰਚਿਆ ਉਸ ਤੋਂ ਬਾਅਦ ਠੀਕ ਹੈ ਜੀ ਦੂਸਰੀ ਗੱਲ ਆ ਯੂਪੀ ਦੇ ਵਿੱਚ ਤੁਸੀਂ ਦੇਖ ਲਓ ਯੂਪੀ ਦੇ ਵਿੱਚ ਜੇ ਜੋ ਕੁਛ ਉੱਥੇ ਬਲਡੋਜ਼ਰ ਚਲਾਇਆ ਗਿਆ ਉਹਦੇ ਲਈ ਜੇ ਸਭ ਤੋਂ ਪਹਿਲਾਂ ਪਹੁੰਚਿਆ ਤਾਂ ਅਕਾਲੀ ਦਲ ਪਹੁੰਚਿਆ ਉਹ ਜਿੱਥੇ ਵੀ ਗੁਜਰਾਤ ਦੇ ਸਿੱਖਾਂ ਦੀ ਲੜਾਈ ਅੱਜ ਵੀ ਅਸੀਂ ਲੜ ਰਹੇ ਹਾਂ ਜਿੱਥੇ ਵੀ ਕਿਤੇ ਸਿੱਖਾਂ ਦਾ ਮਸਲਾ ਆਉਂਦਾ ਉਸ ਮਸਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਥੇ ਪਹੁੰਚ ਕਰਦਾ ਆਪਣੇ ਤੌਰ ਤੇ ਚਾਹੇ ਗ੍ਰਹਿ ਮੰਤਰੀ ਹੈ ਚਾਹੇ ਪ੍ਰਧਾਨ ਮੰਤਰੀ ਗਰੇਵਾਲ ਸਾਹਿਬ ਕੇਪੀ ਸਿੰਘ ਜੀ ਗਰੇਵਾਲ ਜੀ ਗਰੇਵਾਲ ਜੀ ਵੀ ਉਹੋ ਹੀ ਭਾਸ਼ਾ ਬੋਲ ਰਹੇ ਆ ਜੋ ਇਹਨਾਂ ਦੇ ਲੀਡਰ ਬੋਲਦੇ ਆ ਕਿ ਯੋਗੀ ਆਦਿੱਤਿਆ ਨਾਥ ਦੇ ਵਿਰੁੱਧ ਸਾਨੂੰ ਇੱਕ ਵੀ ਬਿਆਨ ਦਿਖਾ ਲਓ ਨਾ ਜਿਹੜਾ ਉੱਥੇ ਛੋਰ ਪਾਇਆ ਜਿਹੜਾ ਉੱਥੇ ਸਾਰਾ ਕੁਝ ਕਰ ਰਿਹਾ ਨਹੀਂ ਨਹੀਂ ਬ੍ਰਸਾ ਇੱਕ ਮਿੰਟ ਗੱਲ ਸੁਣੋ ਯੋਗੀ ਦੇ ਖਿਲਾਫ ਬਿਆਨ ਦਿੱਤਾ ਪਰ ਯੋਗੀ ਨੇ ਜਦੋਂ ਨਹੀਂ ਦਿੱਤਾ ਤੁਸੀਂ ਆ ਗਏ ਹੋ ਨਹੀਂ ਦੇਖੋ ਮੇਰੀ ਸੁਣੋ ਗੱਲ ਇੱਕ ਮਿੰਟ ਗੱਲ ਸੁਣੋ ਉਹਨਾਂ ਨੇ ਕਿਹਾ ਵੀ ਜੋ ਤੁਸੀਂ ਆ ਗਏ ਅਸੀਂ ਇਹ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਇਹ ਕਬਜ਼ਾ ਜਿਹੜਾ ਨਹੀਂ ਕਰਾਂਗੇ ਉਸ ਤੋਂ ਬਾਅਦ ਕਾਰਵਾਈ ਹਾਲੇ ਤੱਕ ਨਹੀਂ ਹੋਈ ਮੈਂ ਦੇਖੋ ਮੱਧ ਪ੍ਰਦੇਸ਼ ਦੇ ਵਿੱਚ ਮੈਂ ਹਾਜ਼ਰ ਹਾਂ ਮੋਦੀ ਵਿਰੁੱਧ ਵੀ ਬਿਆਨ ਦਿਓ ਜੋ ਉੱਥੇ ਭੁੱਜ ਦੇ ਵਿੱਚ ਸਰਦਾਰਾਂ ਨੂੰ ਡਟ ਕੇ ਹਟਾ ਰਿਹਾ ਜਦ ਤੱਕ ਉਹ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਕੇਸ ਲੜਦੇ ਰਹੇ ਸਰਦਾਰਾਂ ਨੂੰ ਉੱਥੋਂ ਹਟਾਉਣ ਲਈ ਜਾਂ ਜਿਹੜੇ ਉੱਥੇ ਜ਼ਮੀਂਦਾਰ ਆ ਔਰ ਅੱਜ ਵੀ ਜਿਹੜੀ ਬੀਜੇਪੀ ਲੜ ਰਹੀ ਆ ਉਹਨਾਂ ਨੂੰ ਉੱਥੋਂ ਬਰਖਾਸਤ ਕਰ ਲਈ ਬਾਦਲ ਸਾਹਿਬ ਖੁਦ ਕਦੋਂ ਬੋਲਣਗੇ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਹੈ ਉਹ ਇਹ ਗੱਲ ਬੋਲ ਸਕਦੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹਨਾਂ ਦੀ ਪਾਰਟੀ ਬੋਲ ਰਹੀ ਆ ਸੁਮਾ ਬੈਠਦੇ ਉਹ ਹੀ ਬੋਲ ਲੈਣਗੇ ਹੁਣ ਦੇਖੋ ਮੈਂ ਕੱਲ ਵੀ ਇੱਕ ਜ਼ਿਕਰ ਕੀਤਾ ਸੀ ਹਜੇ ਲੋੜ ਪੈਣੀ ਹੈ ਸਰ ਹਜੇ ਲੋੜ ਪੈਣੀ ਹੈ ਮੈਂ ਕੱਲ ਦੀ ਗੱਲ ਕਰ ਦਿੰਦਾ
ਕਿ ਪਿਛਲੇ ਦਿਨਾਂ 'ਚ ਬਹੁਤ ਇਸ ਗੱਲ ਦਾ ਰੌਲਾ ਪੈ ਗਿਆ ਕਿ ਜਿਹੜੀ ਐਮ ਐਸ ਪੀ ਜਿਹੜੀ ਆ ਹਟਾਈ ਜਾ ਰਹੀ ਹੈ। ਮੇਰੀ ਗੱਲ ਸੁਣ ਲਓ ਤਾਂ ਬੀਬਾ ਹਰਸਿਮਰਤ ਜਿਹੜੀ ਉੱਥੇ ਮੰਤਰੀ ਆ ਜਿਹਦੇ ਬਾਰੇ ਸਾਰਿਆਂ ਨੂੰ ਇਹ ਖਿਆਲ ਲੱਗਦਾ ਕਿ ਉੱਥੇ ਪਤਾ ਨੀ ਅਸੀਂ ਕਬਜ਼ਾ ਕਰਕੇ ਬੈਠੇ ਹਾਂ ਜਾਂ ਜੱਫਾ ਮਾਰ ਕੇ ਬੈਠੇ ਹਾਂ, ਉਹਨੇ ਕਲੀਅਰ ਕਹਿਤਾ ਵੀ ਜੇ ਸਰਕਾਰ ਨੇ ਇਸ ਨੂੰ ਹਟਾਇਆ अकाली दल जथेदार साहब भी नहीं मानता हूं जथेदार साहब जिहड़ी थोड़ी बहुत इज्जत अकाली दल दी है वो बचाई जांदे आ। खुद मध्य प्रदेश गए जो सिखा का उत्थे मसला होया ते की सरकार ने आपदे फैसले वापस लिया कि नहीं लिया? बिल्कुल शायद लिया। दूजी गल शायद बिलकुल शिवराज पटेल शिवराज चौहान की सरकार वेले चल रहा थी, ऑर्डर थी, ठीक है, भी बीजेपी ने किया। फिर तुसी मेरी सरदार साहब आदेश हो गए फॉलो करने पे एस डी एम कोर्ट दे जिहड़ा भी कंसर्न कोर्ट सीगा। उस तो बाद बिलकुल सारी सिख संस्थावां ने आवाज चुकी सरकार दे कोल गई ते उन्हां नूं कंपनसेट किया गया ना कंपनसेट। हुण तुसीं कह रहे हो भी गुजरात दा तुसीं मसला नहीं कर रहे, जे तुसीं यूपी दी गल करती और यूपी दी गल करके कहता भी योगी सरकार ने कहता तुसीं आए हो तां कोई गल नहीं, ते फिर तुसीं डबल पॉलिसी ना रखो। देखो कोई भी सरकार है जे वो किसी भी मनोरिटी या मजोरिटी दे नाल धक्का कर रही है जेडे पब्लिक दे नुमाइंदे हुंदे उन्हां दा ये फर्ज हुंदा है कि पब्लिक दे नाल खड़ना। ठीक है ठीक है। हाँ गरेवाल साहब, आपां सिख मिनोरिटी दे विच आ ते जे साडे नाल कोई होवे ते साडा सारिआं दा फर्ज बणदा आ ते नॉट ओनली तुसीं एसजीपीसी साडी पंजाब कांग्रेस तों भी गई है नॉर्थ ईस्ट दे विच भी इदां दा इशू आया सी। मांगड़ साहब इह गल्लां तुसीं एसजीपीसी ते अकाली दल तों समझा रहे हो सर, आ रवनीत बिट्टू वालों नूं भी कह दो फिर, उन्हां नूं क्यों नहीं कह रहे उत्थे जोर नहीं चलदा? एक मिनट गरेवाल साहब, एक मिनट केपी जी आ रहे हैं, गरेवाल साहब आ रहे हैं। देखो उन्होंने केस कंटेक्स दे विच कीता, पार्टी आपदा देख के उन्हां तों बिल्कुल जवाब लेगी, बिल्कुल लेगी जी। पार्टी कोई मैनू नहीं पता कि ये पहला दी शिवराज सरकार ने किया उस किया जो कुछ अखी देखा उथे ये केस होर लोगों के नाल भी संबंधित सीगा, पर जिहड़े घर आए गए सिर्फ ते सिर्फ सिखां दे आए गए। आखिरी हिस्से विच आवांगे। धार्मिक कट्टरता वाला बयान जाजा साहब ने दिता सी, उस तो बाद रवनीत बिट्टू ने जिहड़े बयान दिते हैगे आ, उस तो बाद सवाल यह खड़ा हुंदा कि एक पासे रवनीत बिट्टू कह रहे जथेदार साहब तो साडे लई उसे दिन खत्म हो गए सी जदों हवारा ते राजोआणा नूं उन्होंने शहीद परिवार कहा सीगा, राजोआणा दे परिवारां नूं। सवाल यह हैगा एक पासे जथेदार साहब उन्होंने लई खत्म हो चुकी है, दूजे पासे उह जथेदार ते सवाल चुक रहे आ, इन्हां दोनों दा आपस विच मतलब की हैगा? ब्रेक तो वापस आके सवाल होवेगा। सवाल असं यह पुछने घट गिनती की सुरक्षा ते जथेदार के बयान तो बाद बिट्टू ने किहड़ा मोर्चा खोलिया? प्रसमजीत सिंह, रवनीत सिंह बिट्टू कोई जवाक तो है नहीं,
उन्होंने भी सियासत की है, सियासी परिवार न संबंध रखते है। रवनीत बिट्टू ने एक पास कहा जथेदार साहब साढ़े लिए उस दिन खत्म हो गए थे जो बेअंत सिंह के कातल हवारे से राजूवान वर्गे के परिवारों ने शहीद परिवार कहा है। नाल उन्होंने होर भी शब्द वरते है बेवकूफ तो बेवकूफ अजिही गल नहीं करता ये तो जथेदार साहब ने। उस सब के बावजूद जो जथेदार उन्होंने खत्म हो गए एक पास कह रहे हैं सुखबीर सिंह बादल इस जथेदार बारे उन्होंने सोचना पेगा, दूजे पास वह कह रहे हैं जथेदार जो बयान हैगा वो अग लाने वाला हैगा, जो जथेदार तुहाडे लई वैल्यू नहीं रखते फिर तुम सुखबीर सिंह बादल तो कि कार्रवाई की डिमांड करते पे हो, ये अपने आप में कॉन्ट्राडिक्टरी स्टेटमेंट लगती पी प्रोफेसर मनजीत सिंह मैंने। नहीं जे रवनीत सिंह बिट्टू वर्गे बंदे कांग्रेस दे विच बैठे आ ते इन्हां नूं कोई होर दुश्मना दी लोड़ नहीं हैगी, पंजाब दे दुश्मना दी उन्हां दी भाषा हमेशा बड़ी तिखी बड़ी जिन्नी वारी भी इहो जे बयान आउंदे इस कंटेक्स्ट दे विच बड़ी गैर जिम्मेवार और मैनूं लगदा कि कोई कट्टड़वादी जिहड़े बैठे हुए आर एस एस च उह वी इहो जी तिखे बयान पंजाब दे विच नहीं दिंदे, उह वी सोच के दिंदे घट्टो घट बयान देना होवे इन्ना कट्टड़वादी बयान नहीं दिंदे। इह क्यों इन्नी जहर भरी हुई है पता नहीं, उह जिहड़े इक निजी गल नूं क्यों राजनीतिक लैवल ते अपना बार बार लै जांदे आ और इतने जिहड़े सर्वोत्तम अदारे बारे मांगट जी जिस गल नाल सहमत है कि अकाल तख्त दे जथे बारे एहो जे अपमानजनक भाषा जिहड़ी वर्तनी जिहड़ी कैजुअल भाषा जिहड़ी सड़क छापां दी भाषा हुंदी आ वो वर्तनी मेरा ख्याल वो अपना नुकसान कर रहे और इन्हां ने अजे तक कुछ सिखिया नहीं कि जिहड़े पहले नुकसान पंजाब दे विच इन्ना ब्लड शेड होया इन्नी इत्थे बेतफाकी हुई इन्ना कुछ होया वो एहो जी भाषा करके होया, इस भाषा तो बाज आना चाहिए सानू समझना चाहिए आ कि असी जो बोलते हैं वह दूर तक असर जाता है, उल्टा कहण की बजाय कि सुखबीर सिंह बादल जड़े आ अकाल तख्त के जथेदार समझाउण जां उन्हां ते कोई एक्शन लैण मैनूं लगता कि यह गल तो इहदे उल्ट है कि अकाल तख्त के जथेदार बिल्कुल सही स्पिरिट के विच जो सुखबीर सिंह बादल नूं बोलना चाहिए वह बोल रहे आ, सगों उन्हां दी चुप्पी का जड़ा आ वह जे जे फायदा उठा के कह लो जां तुसीं इंज कह लो कि उन्हूं कंपनसेट कर रहे आ, इसलिए सुखबीर सिंह बादल हुणां नूं ते उल्टा अकाल तख्त दे जथेदार दे पिछे लग के इहो जी गल ही अगे आउणा चाहीदा, वह इशारियां नाल पूरा उन्हां नूं इनकरेज कर रहे आ कि असली साडे जिहड़े सिख इस वेले मुद्दे आ इस घट गिणती दे जां देश दीआं सारीआं समुच्चीआं घट गिणतीआं दे वह मुद्दे यह है कि जिहड़ी बहु गिणती अपना धक्का कर रही है लगातार उहदे विरुद्ध आवाज नूं बुलंद करना इस च कहिड़ी माड़ी गल। ठीक है गुरमीत मांगड़ तुहानूं इह लगदा कि जथेदार साहब दे बयान नूं श्रोमणी अकाली दल दी चुप्पी वाली हमायत हैगी है ते ओ उन्हां दा जिहड़ा अकाली दल दा जिहड़ा स्टैंड हैगा सियासी स्टैंड पंजाब दे विच जिहड़ा ढिल्ला होया ओ मजबूत हो जूगा इउं लगदा तुहानूं? के पी जी देखो मैं फिर एक गल कहना चाहुंदा आ कि जिहड़ा जथेदार साहब ने स्टेटमेंट दित्ती वी मिनोरिटी सेफ नहीं हैगियां, बिल्कुल मैं उन्हां दी गल नाल इत्तफाक रखदा। एट द सेम टाइम जिहड़ी श्रोमणी अकाली दल दी पोजिशन है ਉਹ ਇਹ ਪ੍ਰੂਵ ਕਰਦੀ ਹੈ ਵੀ ਉਹ ਇਸ ਗੱਲ ਨਾਲ ਇਤਫਾਕ ਨਹੀਂ ਰੱਖਦੇ, ਉਹ ਆਪਦੀ ਭਾਈਵਾਲ ਪਾਰਟੀ ਦੇ ਨਾਲ ਖੜੇ ਹੈ। ਠੀਕ ਹੈ ਇੱਕ ਰਵਨੀਤ ਬਿੱਟੂ ਨੇ ਇਹ ਬਿਆਨ ਦਿੱਤਾ ਸੰਸਥਾਵਾਂ ਵਾਲਾ ਜਿਹੜਾ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਸੀਗਾ ਉਹਨਾਂ 'ਤੇ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਨੁਕਸਾਨ ਬਾਦਲ ਸਾਹਿਬ ਤੁਸੀਂ ਖੁਦ ਤਾਂ ਨਹੀਂ ਕਰ ਰਹੇ ਗੇ, ਤੁਹਾਨੂੰ ਉਹ ਲੱਗਦਾ ਕਿ ਸੰਸਥਾਵਾਂ ਵਾਲਾ ਜਿਹੜਾ ਨੁਕਸਾਨ ਦੀ ਗੱਲ ਕੀਤੀ ਹੈ ਰਵਨੀਤ ਬਿੱਟੂ ਦਾ ਇਲਜ਼ਾਮ ਹੈ ਉਹਦੇ ਵਿੱਚ ਦਮ ਹੈਗਾ ਕਿ ਪਾਰਟੀ ਉਹਦੇ ਨਾਲ ਵੀ ਸਟੈਂਡ ਨਹੀਂ ਕਰਦੀ? देखो के पी जी मैं फिर तुहानू एक गल दस दस चाहुंदा आ भी कोई भी बंदा जदों इमोशंस दे विच बह के गल करदा चाहे वह मैं आ या कोई भी है, देखो मैं उन्होंने गल नाल एक गल नाल किसी का भी नुकसान होया होवे ते ओ उस गल ते थोड़ा इमोशनल हो जांदा। तुहाडी पार्टी वार वार कहंदी है उन्हां नूं पब्लिक डोमेन दे विच पब्लिक डोमेन दे स्टेटमेंट, तुहाडी पार्टी वार वार कहंदी है एसजीपीसी दे उत्ते बादलां दा कब्जा इन्हां ने नुकसान करता कौम दा, तुहाडी पार्टी कहंदी है रवनीत बिट्टू उस संदर्भ विच गल कह रहे हैं, तुसीं बिट्टू दी इस स्टेटमेंट नाल भी नहीं खड़दे मांगड़ साहब? कांग्रेस पार्टी नहीं स्टैंड करदी? नहीं केपी जी बिल्कुल इह तां साडी बिल्कुल गल सही है जी, बिल्कुल तुसीं देखो ਵੀ ਐਸ ਜੀ ਪੀ ਸੀ ਦੇ ਉੱਤੇ ਕਿੰਨੇ ਐਲੀਗੇਸ਼ਨਸ ਹੋਣੀ ਰੀਸੈਂਟ ਇਹਨਾਂ ਦੇ ਮੈਂਬਰਸ ਨੇ ਹੀ ਲਾਏ ਆ, ਇਹਨਾਂ ਦੇ ਮੈਂਬਰਸ ਜਿਹੜੇ ਹੈਗੇ ਉਹਨਾਂ ਨੇ ਹੀ ਕਿੰਨੇ ਐਲੀਗੇਸ਼ਨਸ ਲਾਏ ਹੋਏ ਆ ਤੇ ਇਹ ਜੱਗ ਜ਼ਾਹਿਰ ਗੱਲ ਹੈ ਕਿ ਐਸ ਜੀ ਪੀ ਸੀ ਨੂੰ ਕੌਣ ਰਨ ਕਰਦਾ ਆ। ਠੀਕ ਹੈ ਜੱਗ ਜ਼ਾਹਿਰ ਗੱਲ ਹੈ। ਠੀਕ ਹੈ ਸਰ ਠੀਕ ਹੈ, ਤੁਸੀਂ ਇਹ ਦੇਖੋ ਜਿਹੜੇ ਬੰਦੇ ਪਿੱਛੋਂ ਸਟ੍ਰਿੰਗ ਪੁੱਲ ਕਰਦੇ ਆ
जे ओही बंदे गलत है तो फिर एदा सीधे ही अर्थ जेड़ा बिट्टू रवनीत जी ने कहा है बिल्कुल सही गल है। तो बिल्कुल उन्होंने सही गल आखी है। गरेवाल साहब हुण सर सवाल यह हैगा घट गिनती के मुद्दे ते बादल साहब खुद बोलने तैयार नहीं है, उन्होंने स्टेटमेंट अज तक कोई नहीं आएगी। दूजा सवाल है जो हुण रवनीत बिट्टू ने बादल साहब तो जवाब मंगया है संस्थावां दे विच अंदरूनी ढा भांदे उत्ते जो जथेदार साहब ने बोलिया सीगा उन्दे ते हुण एलीगेशन तुहाडे ते है कि ये सवाल जथेदार साहब ने तुहाडे ते तां नहीं चकता, इहदा की जवाब देणगे बादल साहब? देखो उही गल है तुहाडी जिहड़ी जिवें तुसीं गल कही है ਵੀ ਇੱਕ ਪਾਸੇ ਤਾਂ ਜਥੇਦਾਰ ਸਾਹਿਬ ਨੂੰ ਕੰਡੈਮ ਕਰਦੇ ਆ, ਇੱਕ ਪਾਸੇ ਜਥੇਦਾਰ ਸਾਹਿਬ ਦੀ ਗੱਲ ਨੂੰ ਜਸਟੀਫਾਈ ਕਰਾਉਣਾ ਚਾਹੁੰਦੇ ਆ। ਬਿਲਕੁਲ ਉਹ ਮੈਂ ਜਿਹੜੀ ਗੱਲ ਕਹੀ ਆ ਮੈਂ ਦੁਬਾਰਾ ਬੋਲਦਾ, ਚੰਗੀ ਨਹੀਂ ਲੱਗਦੀ ਕਿ ਤਾਲੋ ਖੁੱਤੀ ਡੂਣੀ ਬੋਲੇ ਵਾਲਾ ਨਾਲ ਕਹਾਵਤ ਆ, ਉਹ ਹਾਲਾਤ ਇਸ ਤਰ੍ਹਾਂ ਦੇ ਆ ਉਹਨਾਂ ਨੂੰ ਸਮਝ ਨਹੀਂ ਆ ਰਹੀ। ਜਥੇਦਾਰ ਸਾਹਿਬ ਨੇ ਜੋ ਕੁਛ ਕਿਹਾ ਬਿਲਕੁਲ ਸਹੀ ਕਿਹਾ, ਜੇ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ ਵਿੱਚ ਜੇ ਕੋਈ ਕਾਲੀਆਂ ਭੇਡਾਂ ਹੋ ਸਕਦੀਆਂ ਜਾਂ ਸਾਡੇ ਕਰਪਸ਼ਨ ਆ ਉਹਨਾਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਉਹ ਆਰਡਰ ਕਰ ਸਕਦੇ ਆ, ਉਹਨਾਂ ਨੇ ਸਾਨੂੰ ਕਿਹਾ ਵਾ ਕਿ ਜਿਹੜੀ ਆ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਮਲੇ ਦੇ ਵਿੱਚ ਜਿਹੜੇ ਸਰੂਪਾਂ ਦੇ ਮਾਮਲੇ ਵਿੱਚ ਜਿਹੜਾ ਆਇਆ ਅਸੀਂ ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਹਿ ਦੀ ਕਿ ਇਹ ਧਾਰਮਿਕ ਮਸਲਾ ਵਾ, ਕਾਤਾ ਸਾਹਿਬ ਜਥੇਦਾਰ ਕਰਨਗੇ, ਉਹਨਾਂ ਨੇ ਕੀਤਾ ਉਹਨਾਂ ਨੇ ਸਮਾਂ ਸੀਲ ਕਰਤਾ ਸਾਰਾ, ਉਹਦੀ ਇਨਕੁਆਇਰੀ ਬਿਠਾ ਰਹੇ ਆ। ਸੋ ਜਿਹੜੇ ਸਿਸਟਮ ਦੇ ਵਿੱਚ ਮਾੜੇ ਲੋਕ ਆ ਉਹਨਾਂ ਵਾਸਤੇ ਜਥੇਦਾਰ ਸਾਹਿਬ ਨੇ ਕਹਿਣਾ ਜਾਂ ਹੋਰ ਕਿਹਨੇ ਕਹਿਣਾ? ਅੱਛਾ ਗਰੇਵਾਲ ਸਾਹਿਬ ਤੁਹਾਡੀਆਂ ਸਟੇਟਮੈਂਟਸ ਤੋਂ ਮੈਨੂੰ ਇਉਂ ਲੱਗਦਾ ਤੁਸੀਂ ਬੜੇ ਸਿਆਣੇ ਹੋ, ਤੁਹਾਡੀਆਂ ਸਟੇਟਮੈਂਟਸ ਤੋਂ ਮੈਨੂੰ ਇਉਂ ਲੱਗਦਾ ਹੈ ਕਿ ਬਾਦਲ ਸਾਹਿਬ ਇਹਨਾਂ ਮੁੱਦਿਆਂ 'ਤੇ ਆਵਾਜ਼ ਬੁਲੰਦ ਕਰਨਗੇ ਨਹੀਂ, ਬੋਲਣਗੇ ਨਹੀਂ, ਉਹ ਚੁੱਪੀ ਧਾਰੀ ਰੱਖਣਗੇ। ਜੇ ਚੁੱਪੀ ਹੁੰਦੀ ਇਹਦਾ ਮਤਲਬ ਹਮਾਇਤ ਹੈ ਜਥੇਦਾਰ ਸਾਹਿਬ ਨੂੰ ਵੀ, ਅਤੇ ਬਿੱਟੂ ਦੇ ਬਿਆਨ 'ਤੇ ਬੋਲ ਕੇ ਉਹ ਬਿੱਟੂ ਨੂੰ ਵੱਡਾ ਲੀਡਰ ਨਹੀਂ ਬਣਾਉਣਾ ਚਾਹੁੰਦੇ, ਇਹੀ ਕਹਾਣੀ ਹੈ? ਚਲੋ ਮੈਂ ਤਾਂ ਕਿਹਾ ਵੀ ਬਿੱਟੂ ਇਸ ਗੱਲ ਲਈ ਅਹਿਮੀਅਤ ਹੀ ਨਹੀਂ ਰੱਖਦਾ ਕਿਉਂਕਿ ਜਿਹੜੇ ਲੋਕ ਕਾਲਤਖ ਸਾਹਿਬ ਦੇ ਜਥੇਦਾਰ ਦਾ ਸਨਮਾਨ ਹੀ ਨਹੀਂ ਕਰਦੇ ਉਹਨਾਂ ਨੂੰ ਮੰਨਦੇ ਹੀ ਨਹੀਂ, ਜਿਹੜੇ ਕਾਲਤਖ ਨੂੰ ਢਾਉਣ ਵਾਲੇ ਆ ਅਕਾਲ ਤਖ਼ਤ ਤੇ ਹਾਜ਼ਰ ਕਰੋ, ਪੇਸ਼ੀ ਪਵਾ ਦੋ। ਉਹ ਪਹਿਲੀ ਗੱਲ ਅਸੀਂ ਨੀ ਕਹਿੰਦੇ ਕਿਉਂਕਿ ਅਕਾਲ ਤਖ਼ਤ ਨੂੰ ਜਿਹੜਾ ਮੰਨਦਾ ਵਾ ਉਹੀ ਅਕਾਲ ਤਖ਼ਤ ਸਾਹਿਬ ਦੇ ਮੰਨਦੇ ਹੋਣਗੇ ਤਾਂ ਜ਼ਰੂਰ ਕਹਾਂਗੇ। ਸਰ ਰਵਨੀਤ ਬਿੱਟੂ ਐਲੀਜੀਬਲ ਹੈ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਦੇ ਜਾਂ ਐਲੀਜੀਬਲ ਹੀ ਨਹੀਂ ਹੈਗੇ? ਦੇਖੋ ਜੀ ਅਸੀਂ ਨਹੀਂ, ਅਸੀਂ ਕੌਣ ਕਹਿ ਸਕਦੇ ਜਿਹੜੇ ਅਕਾਲ ਤਖ਼ਤ ਨੂੰ ਢਾਉਣ ਵਾਲੇ ਆ ਜੀ ਉਹ ਕਿੱਥੋਂ? ਨਹੀਂ ਨਹੀਂ ਸਰ, ਮੈਂ ਤਾਂ ਸਰ ਜਾਣਨਾ ਚਾਹੁੰਦਾ ਸਾਬਾ ਸੂਰਤ ਸਿੱਖ ਹੈ ਜਿਹੜਾ ਉੱਥੇ ਉਹ ਪੇਸ਼ ਹੋ ਸਕਦਾ ਜਾਂ ਰਵਨੀਤ ਬਿੱਟੂ ਵਰਗੇ ਵੀ ਪੇਸ਼ ਹੋ ਸਕਦੇ? ਜੇ ਤੁਹਾਡੇ ਮਨ ਦੇ ਅੰਦਰ ਭਾਵਨਾ ਨਹੀਂ ਸਾਬਾ ਸੂਰਤ ਉਹ ਆਪਣੇ ਤੌਰ ਤੇ ਤਾਂ ਜਾ ਹੀ ਸਕਦਾ ਨਾ ਜੀ, ਜੇ ਕੋਈ ਗਲਤੀ ਕਰਨੀ ਭੁੱਲ ਬਖਸਾਉਣ ਜਾ ਸਕਦਾ। ਠੀਕ ਹੈ, ਤੁਸੀਂ ਬਿੱਟੂ ਜੀ ਤਾਂ ਢਾਉਣ ਵਾਲੇ ਨੇ, ਇਹ ਇਹਨਾਂ ਦਾ ਉਹਨਾਂ ਸੰਦਰਭ ਮਸਲਾ ਹੀ ਕੋਈ ਨਹੀਂਗਾ। ਅਪੀਲ ਕਰਦੇ ਹੋ ਰਵਨੀਤ ਬਿੱਟੂ ਨੂੰ ਜਾਣ ਉੱਥੇ ਅਕਾਲ ਤਖ਼ਤ ਸਾਹਿਬ? ਨਹੀਂ ਜੀ, ਅਪੀਲ ਕਾਹਦੀ ਨਹੀਂ ਕਰਨੀ ਅਸੀਂ। ਅੱਛਾ ਠੀਕ ਹੈ, ਢਾਉਣ ਵਾਲੇ ਨੇ। ਠੀਕ ਹੈ ਠੀਕ ਹੈ, ਹਾਂ ਮਿਸਟਰ ਮੰਗ, ਇੱਥੇ ਮੁਗਲ ਸਲਤਨਤ ਨੇ ਸਿੱਖਾਂ ਦਾ ਕਤਲੇਆਮ ਕੀਤਾ, ਕੋਈ ਸਿੱਖਾਂ ਨੇ ਕਿਸੇ ਨੇ ਅਪੀਲ ਕੀਤੀ ਸੀ ਵੀ ਆਓ ਜੀ ਤੁਸੀਂ ਦਰਬਾਰ ਸਾਹਿਬ ਆ ਕੇ ਮੱਥਾ ਟੇਕੋ, ਬਿਲਕੁਲ ਕੋਈ ਲੋੜ ਨਹੀਂ, ਉਹ ਆਪਣਾ ਜਿਹੜਾ ਜ਼ੁਲਮ ਹੈ ਜਬਰ ਕਰਦੇ ਹਨ। ਮੈਂ ਗੱਲ ਕਹਿ ਦਿਆਂ, ਜੇ ਤੁਹਾਡੇ ਕੋਲ ਟਾਈਮ ਹੈਗਾ ਮੈਂ ਗੱਲ ਕਹਿ ਦਿਆਂ, ਜਿਹੜੀ ਲੜਾਈ ਇੱਥੇ ਛੇੜਨੀ ਚਾਹੁੰਦੇ ਆ ਪੰਜਾਬ ਦੇ ਅੰਦਰ ਹਿੰਦੂ ਸਿੱਖ ਵਾਲੀ, ਬਿਲਕੁਲ ਛੇੜਨੀ ਨਹੀਂ, ਇਹ ਪੰਜਾਬ ਦੇ ਲੋਕ ਸਾਰੀ ਗੱਲ ਸਮਝਦੇ ਆ। ਪਹਿਲਾਂ ਵੀ ਕਾਂਗਰਸ ਨੇ ਅੱਗ ਲਾ ਕੇ ਪੰਜਾਬ ਨੂੰ ਬਲਦੀ ਦੇ ਮੁੱਥੇ ਦਿੱਤਾ, ਆਉਣ ਵਾਲੀਆਂ ਵੋਟਾਂ ਆ ਰਹੀਆਂ, ਕਾਂਗਰਸ ਸਾਹਿਬ ਦਾ ਆਧਾਰ ਗਵਾ ਚੁੱਕੀ ਹੈ, ਇਸ ਕਰਕੇ ਇਹੋ ਜਿਹੀਆਂ ਗੱਲਾਂ ਨਾ ਕਰੇ, ਆਪਣੀ ਜਿਹੜੀ ਕੀਤੀ ਆ ਉਹਦੇ ਬਾਰੇ ਕਰਨ ਦੀ ਗੱਲ ਕਰੇ, ਨਾ ਕਿ ਇੱਥੇ ਦੇ ਲੋਕਾਂ ਨੂੰ ਆਪਸ ਵਿੱਚ ਪੜਾ ਕੇ ਆਪਸ ਵਿੱਚ ਲੜਾ ਕੇ ਆਪਣੀ ਸਿਆਸਤ ਨੂੰ। ਮਿਸਟਰ ਮੰਗੜ, ਤੁਹਾਨੂੰ ਵੀ ਉਹ ਲੱਗਦਾ ਕਿ ਹਿੰਦੂ ਸਿੱਖ ਵਾਲੀ ਸਿਆਸਤ ਆ ਤੁਸੀਂ ਲੋਕ ਚਾਹੁੰਦੇ ਹੋ? ਕੇਪੀ ਜੀ, ਪਹਿਲੀ ਗੱਲ ਤਾਂ ਇਹ ਸਾਰੀ ਜਿਹੜੀ ਉਪਜ ਹੈ ਸ਼੍ਰੋਮਣੀ ਅਕਾਲੀ ਦਲ ਦੀ ਹੈ, ਇਹ ਹੋਰ ਹੀ ਪਾਸੇ ਡਾਇਵਰਟ ਕਰਕੇ ਚੀਜ਼ਾਂ ਨੂੰ ਲੈ ਕੇ ਜਾਣਾ ਚਾਹੁੰਦੇ ਆ। ਦੂਜੀ ਗੱਲ ਗਰੇਵਾਲ ਸਾਹਿਬ, ਜੇ ਰਵਨੀਤ ਬਿੱਟੂ ਜੀ ਨੇ ਆਖਿਆ ਵੀ, ਉਹਨਾਂ ਦੀ ਸਟੇਟਮੈਂਟ ਨੂੰ ਕੋਟ ਕਰਦਾ ਵੀ ਮੈਂ, ਮੇਰੇ ਲਈ ਉਹ ਉਦਾਂ ਹੀ ਮਰ ਗਏ ਸੀ, ਉਹਨਾਂ ਨੇ ਕਿਹਾ ਪਬਲਿਕ ਡੋਮੇਨ ਚ ਕਿਹਾ। ਲੇਕਿਨ ਜਿਹੜੀ ਉਹਨਾਂ ਦੀ ਸੈਕਿੰਡ ਸਟੇਟਮੈਂਟ ਹੈ, ਉਹਨਾਂ ਦੀ ਸੈਕਿੰਡ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਕਹਿਣ ਦਾ ਅਰਥ ਇਹ ਹੈ ਵੀ ਜਿਹੜੇ ਸਿੱਖ ਨੇ ਉਹ ਬੜੀ ਹਾਈ ਰਿਸਪੈਕਟ ਦੇ ਉੱਚੇ ਅਹੁਦੇ ਤੇ ਅਕਾਲ ਤਖ਼ਤ ਦੇ ਜਥੇਦਾਰ ਨੂੰ ਦੇਖਦੇ ਨੇ। ਉਹ ਇਹ ਵੀ ਕਹਿ ਠੀਕ ਹੈ, ਉਹ ਆਪਦੀ ਪਰਸਨਲ ਕਪੈਸਿਟੀ ਦੇ ਵਿੱਚ ਉਹਨਾਂ ਨੂੰ ਨਹੀਂ ਮੰਨਦੇ ਹੋਣਗੇ, ਉਹ ਉਹਨਾਂ ਦਾ ਪਰਸਨਲ ਜਿਹੜਾ ਫੇਥ ਹੈ, ਉਹਨਾਂ ਦੀ ਪਰਸਨਲ ਕਪੈਸਿਟੀ ਹੈ। ਲੇਕਿਨ ਜਿਹੜੇ ਸਿੱਖ ਨੇ ਉਹ ਅਕਾਲ ਤਖ਼ਤ ਦੇ ਜਥੇਦਾਰ ਨੂੰ ਬੜੇ ਹਾਈ ਅਹੁਦੇ ਤੇ ਰੱਖ ਕੇ ਉਹਨਾਂ ਦੀ ਗੱਲ ਮੰਨਦੇ ਆ। ਸੋ ਜਿਹੜੀ ਤੁਸੀਂ ਜੇ ਗੱਲ ਕਰਦੇ ਹੋ ਹਿੰਦੂ ਸਿੱਖ ਦੀ,
जथेदार साहब के बयान तो बाद की दोनों पार्टियां दोनों वड्डियां धिरां हिंदू सिख वाली डिबेट खड़े करना चाहते हैं पंजाब दे विच तुहानू इह लगदा प्रेस मनजीत सिंह क्योंकि इत्थे बहुत बहुत सद्भावना बड़ा प्यार है सारे दे आपस में कोई हिंदू सिख नहीं इत्थे करदा इत्थे सद्भावना सरबत दा भला सारे मंगदे है प्रेस मनजीत सिंह नहीं मैं बिट्टू का तो बहुत एक नैरो एजेंडा हैगा इहो जी डिबेट ते जे सेंटर चाहूगा तो ता होगी वह अपने ढंग ना कर रहा है रेफरेंडम 2020 के नाँ के उत्ते छापे मारने शुरू UAPA ला के करने शुरू किए वो चाहते हैं कि एक बार हुण इन्हां दी थोड़े जिहा साह आ गया पंजाबियों नूं दुबारा इन्हां दा कुट कटैपा किया जाए वो एक अलग एजेंडा हैगा पर जिहड़ा इन्हां दा ते बहुत ही निजी एजेंडा हैगा उहदे ते पर जे जो भाषा बिट्टू जी वरतदे उन्होंने बिल्कुल बंद करनी चाहिए पूरे सिख जगत की बिट्टू के बयान तो बाद अकाली कांग्रेसी दोनों फस चुके हैं स्टैंड कड़ा लिया नहीं नहीं बिल्कुल कांग्रेस नूं ते देखो उसका बिल्कुल जवाबदेही करनी चाहिए जो बार बार इंज बोलूगा तो कांग्रेस लई एक अपने तौर दे उत्ते कड़ीकी च फसाउण वाली गल है पर अकाली दल नूं भी इस गल दे उत्ते आके इहो जी गल दी परसना करनी चाहिए क्योंकि सीधा सीधा जे वह अकाल तख्त दे जथेदार नूं डिफेंड नहीं करनगे जिहो जी वह भाषा वरत रहे आ ते अकाली दल जाके बिट्टू ना खड़ा होगा कांग्रेस ना खड़ा होगा ना के घट गिणतियां ना खड़ा ठीक है बहुत धन्यवाद प्रसम जी सिंह तुहाडा गरेवाल साहब तुहाडा भी बहुत धन्यवाद मांगड़ साहब तुहाडा भी बहुत धन्यवाद जथेदार साहब तो रवनीत बिट्टू जिहड़े बयान आए हैं जिहड़े उन्होंने पलटवार किए हैगे आ उस ते असी डिबेट की है सारी इस डिबेट में यह निचोड़ निकल के सामने आया कि अज की स्थिति में फिलहाल जो तक ये डिबेट समाप्त हो रही है उदों तिकर अकाली दल के वड्डे लीडरां दा ते कांग्रेस के वड्डे लीडरां दा कोई बयान नहीं है अज तक स्थिति है कि अकाली कांग्रेसी दोनों फसे हुए नज़र आ रहे हैं उस तो बाद जो बयान आऊगा उस तो बाद समझ आऊगी बिट्टू के नाल कौन खड़ा तो बिट्टू के विरुद्ध कौन खड़ा जथेदार साहब के नाल कौन खड़ा जथेदार साहब के विरुद्ध कौन खड़ा ये उस तो बाद साफ हो सकेगा जो कांग्रेस के अकाली दल के वड्डे लीडर के बयान आ जाएंगे असं उसका इंतजार करांगे बहुत धन्यवाद